तुसी देख रहे हो पंजाबी नैशनल टैलीविजन। उम्मीद तुहाडी, कोशिश साडी। मनजीत सिंह फिरमन वालों आप जी नूं प्यार, अदब अते सत्कार भरी सत श्री अकाल, सलाम, नमस्ते। प्रोग्राम एडमिंटन डाई दे विच आप जी का स्वागत है जी। दोस्तों, अगर तुहाडे परिवार दे विच कोई अजिहा बजुर्ग है जां कोई अजिहा बच्चा है जिस नूं परसनल केयर की लोड़ है जां फिर स्पैशलाइज केयर की लोड़ है और तुसी भाल विच हो किसी अजिही संस्था की जिहड़ी कि यह सेवावां तुहाडे डोरस्टेप तक मुहैया कर सके, तो तुहाडी भाल जिहड़ी है जी खत्म हो चुकी है। एक अजिही संस्था मिली है जिसका नाम है होलिस्टिक होम केयर एंड नर्सिंग सर्विसिज। इन्हां दे प्रबंधक साढ़े नाल जुड़ चुके ने सरदार जसबीर सिंह जी और पुनीत वर्मा जी। इन्हां नाल गलबात करते हैं जी। आया नूं स्वागत है जी आप जी का। बहुत बहुत धन्यवाद जी सानू इत्थे बुलाउण लई। असीं तुहाडा बहुत धन्यवाद करते हैं, नैशनल पंजाबी टीवी का बहुत धन्यवाद करते हैं। असीं जिहड़ा इह उपराला चक्किया कम्यूनिटी की सेवा करन दा, ते तुसीं इस विच सहयोग दे रहे हो, घर घर साडा सुनेहा पहुँचा रहे हो ता कि सारे लोग इहदा फायदा चक सकन। बहुत बहुत धन्यवाद एक बार आप सब जी। सति श्री अकाल जी। ते भाजी, सब तो पहला जिहड़ा सवाल आ कि इह जिहड़ी तुसीं इंस्टीट्यूशन बनाई आ, संस्था बनाई आ, लोक भलाई दे काम ने, बजुर्गां दी सेहत संभाल कीती जाएगी, जिहड़े बच्चे ने उन्हां वास्ते भी तुसीं कुछ ना कुछ प्लैन्स कीते होए ने। हाँ जी, सब तो पहला तो यह दस्यो कि यह जो आइडिया वा दिमाग दे विच किवें आया, किवें कंसीव कीता तुसीं? यही मनजीत जी, यह हैगा गल, असी पहला बैक होम जिहड़ा सीगा इंडिया दे विच हैल्थ प्रोफेशन दे विच ही असी काम करदे सी। अच्छा जी। हाँ जी, भाजी उत्थे फिजिशियन सीगे जी, जसवीर भाजी, ते मैं उत्थे फार्मासिस्ट सीगा। ते इत्थे आके भी असी अलबर्टा हेल्थ सर्विस नाल जुड़े, इन्हां दे नाल असी आपदी स्टडी जिहड़ी सीगी उह पूरी कीती, ते करके असी स्टडी ते उद्दों बाद इस लाइन 'च आ गए। असीं देखिया भी इत्थे सानूं वड्डी मंग जिहड़ी हैगी आ बजुर्गां नूं प्रॉब्लम आ रही है, क्योंकि ओह इंडिया तों आउण तों बाद एक तां लैंगुएज बैरियर होण करके उन्हां नूं आपणे जिहड़े दुख तकलीफ हैं, जिहड़ियां आपणे बीमारियां हैं, ओह नर्सिस नूं दस्सण वेले बहुत दिक्कत आउंदी आ। ते उस तों बाद जिहड़ा सीगा एक वार इत्थे आ के मैं नोट कीता भी जिहड़े आपणे जिवें विजिटर वीज़ा वगैरह ते आए हुंदे आ बजुर्ग जां होर, है ना जी, ते ओह थोड़ी जिही वी कोई प्रॉब्लम आ जाए ते होस्पिटल चले जांदे आ, ते उहनां दी जिहड़ी इंश्योरेंस है ਉਹ ਚਾਹੇ ਉੱਥੇ $100 ਦਾ ਕੰਮ ਹੋਵੇ, ਚਾਹੇ $200 ਦਾ ਕੰਮ ਹੋਵੇ, ਚਾਹੇ ਪੈਸੇ ਨਾ ਵੀ ਲੱਗਣ ਜੀ, ਤਾਂ ਇੰਸ਼ੋਰੈਂਸ ਹਿਸਟਰੀ ਉਹਨਾਂ ਦੀ ਖਰਾਬ ਹੋ ਜਾਂਦੀ ਹੈ। ਬਿਲਕੁਲ। ਅਤੇ ਇਸ ਗੱਲ ਨੂੰ ਧਿਆਨ 'ਚ ਰੱਖਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸੋਚਿਆ ਵੀ ਇਹ ਜਿਹੜੀਆਂ ਛੋਟੀਆਂ ਬਹੁਤੀਆਂ ਸੇਵਾਵਾਂ ਜਿਹੜੀਆਂ ਹੈ ਘਰਾਂ 'ਚ, ਅਸੀਂ ਉਹਨਾਂ ਨੂੰ ਦੇ ਸਕਦੇ ਹਾਂ। ਇੱਕ ਤਾਂ ਬਜ਼ੁਰਗਾਂ ਨੂੰ ਵੇਟ ਬਹੁਤ ਕਰਨੀ ਪੈਂਦੀ ਹੈ ਜੀ, ਤੁਸੀਂ ਦੇਖਿਆ ਇੱਕ ਬਜ਼ੁਰਗ ਇਕੱਲੇ ਨਹੀਂ ਜਾ ਸਕਦੇ ਲੈਂਗੁਏਜ ਬੈਰੀਅਰ ਕਰਕੇ, ਉਹਨਾਂ ਨਾਲ ਸਾਡੇ ਭਰਾ ਜਾਂ ਭੈਣਾਂ ਜਾਂ ਨੂੰਹਾਂ ਜਾਂ ਉਹਨਾਂ ਦੀਆਂ ਜੋ ਵੀ ਧੀਆਂ, ਉਹ ਵੀ ਆਪਣਾ ਟਾਈਮ ਬਹੁਤ ਖਰਾਬ ਕਰਦੀਆਂ। ਬਿਲਕੁਲ। ਬੱਚੇ ਘਰ ਇਕੱਲੇ ਰਹਿ ਜਾਂਦੇ ਆ, ਗੱਲ ਕੁਛ ਵੀ ਨਹੀਂ ਹੁੰਦੀ, ਉੱਥੇ ਜਾ ਕੇ 6 ਘੰਟੇ ਲਾਈਨ 'ਚ ਬਾਰੀ ਲੱਗ ਕੇ ਉਹ ਇਕੱਲਾ ਬਲੱਡ ਪ੍ਰੈਸ਼ਰ ਚੈੱਕ ਕਰਕੇ ਜਾਂ ਥੋੜ੍ਹੀ ਬਹੁਤ ਪੱਤੀ ਕਰਕੇ ਅਤੇ ਪੱਟੀ ਵਗੈਰਾ ਕਰਕੇ ਉਹ ਤੋਰ ਦਿੰਦੇ ਨੇਗੇ। ਅਸੀਂ ਉਹਨਾਂ ਜਿਹੜੀਆਂ ਹੈਗੇ ਸਮੱਸਿਆਵਾਂ ਦੇ ਹੱਲ ਲਈ ਇਸ ਜਿਹੜੇ ਫੀਲਡ ਦੇ ਵਿੱਚ ਆਏ ਹਾਂ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨੈਸ਼ਨਲ ਪੰਜਾਬੀ ਟੀਵੀ ਦਾ। ਅਤੇ ਵੀ ਜਿਹੜਾ ਇਹ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਵੀ ਇਸ ਇਹਨਾਂ ਸੇਵਾਵਾਂ ਦਾ ਵੱਧੋ ਵੱਧ ਫਾਇਦਾ ਉਠਾਓ। ਨਹੀਂ, ਵਾਕਈ ਬਹੁਤ ਕਾਬਿਲ ਤਾਰੀਫ ਉਪਰਾਲਾ ਵਾ ਜੀ ਤੁਹਾਡਾ। ਔਰ ਜਿਵੇਂ ਤੁਸੀਂ ਦੱਸਿਆ ਕਿ ਬੈਕ ਹੋਮ ਵੀ ਤੁਸੀਂ ਹੈਲਥ ਇੰਡਸਟਰੀ ਨਾਲ ਜੁੜੇ ਹੋਏ ਸੀਗੇ, ਹਾਂਜੀ, ਉਹ ਜਿਹੜਾ ਤੁਹਾਡਾ ਤਜਰਬਾ ਸੀਗਾ ਉਹ ਹੁਣ ਕੰਮ ਆ ਰਿਹਾ ਵਾ, ਔਰ ਤੁਸੀਂ ਕੋਸ਼ਿਸ਼ ਕਰ ਰਹੇ ਵੀ ਜਿਹੜੇ ਸਾਡੇ ਦਰਸ਼ਕ ਨੇ ਇੱਥੇ ਐਡਮਿੰਟਨ ਵਾਸੀ ਨੇ ਉਹਨਾਂ ਦੀ ਹੈਲਪ ਹੋ ਸਕੇ। ਡਾਕਟਰ ਸਾਹਿਬ, ਜਿਵੇਂ ਉਹਨਾਂ ਨੇ ਦੱਸਿਆ ਕਿ ਤੁਸੀਂ ਉੱਥੇ ਫਿਜੀਸ਼ੀਅਨ ਸੀਗੇ, ਹਾਂਜੀ, ਸੋ ਉਹ ਜਿਹੜਾ ਤਜਰਬਾ ਸੀਗਾ ਉਹ ਕਿੰਨਾ ਲਾਹੇਵੰਦ ਹੋਇਆ ਹੁਣ ਇੱਥੇ ਆ ਕੇ, ਅਤੇ ਜਿਹੜੀ ਇਹ ਇੰਸਟੀਟਿਊਸ਼ਨ ਤੁਸੀਂ ਹੁਣ ਸ਼ੁਰੂ ਕੀਤੀ ਆ ਹੋਲਿਸਟਿਕ ਹੋਮ ਕੇਅਰ ਐਂਡ ਨਰਸਿੰਗ ਸਰਵਿਸਿਸ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਸੇਵਾਵਾਂ ਦਿੰਦੇ ਜੀ, ਇਹ ਵੀ ਦੱਸ ਦਿਓ ਜੀ। ਇਹਦੇ ਵਿੱਚ ਜੀ ਸਾਡੀਆਂ 4 ਤੋਂ 5 ਕੈਟੇਗਰੀਜ਼ ਦੇ ਵਿੱਚ ਸੇਵਾਵਾਂ। ਪਹਿਲੇ ਤਾਂ ਜਨਰਲ ਨਰਸਿੰਗ ਆ ਜਾਂਦੀ ਆ, ਉਹਦੇ ਵਿੱਚ ਅਸੀਂ ਬੇਸਿਕ ਤੌਰ 'ਤੇ ਜਿਵੇਂ ਵੂੰਡ ਕੇਅਰ ਕਰਨੀ, ਪੱਟੀਆਂ ਕਰਨੀਆਂ ਘਰੋਂ ਘਰ ਜਾ ਕੇ, ਅਤੇ ਉਹਨਾਂ ਨੂੰ ਮੈਡੀਕੇਸ਼ਨ ਦੇਣੀ ਜਾਂ ਪਿਸ਼ਾਬ ਵਾਲੀ ਨਾਲੀ ਦੀ ਦੇਖਭਾਲ ਕਰਨੀ, ਪਾਉਣੀ, ਆਕਸੀਜਨ ਦੀ ਕੇਅਰ ਕਰਨੀ। ਇਹ ਤੋਂ ਬਿਨਾਂ ਪਰਸਨਲ ਕੇਅਰ ਦੇ ਉੱਤੇ ਸਾਡਾ ਪ੍ਰਾਇਮਰੀ ਫੋਕਸ ਹੁੰਦਾ ਜੀ, ਉਹਦੇ ਵਿੱਚ ਅਸੀਂ ਪੇਸ਼ੈਂਟ ਦਾ ਜੋ ਵੀ ਉਹਨਾਂ ਦੀ ਕੇਅਰ ਪਲਾਨ ਦੇ ਮੁਤਾਬਕ ਉਹਨਾਂ ਨੂੰ ਬਾਥਿੰਗ ਦੇਣੀ, ਗਰੂਮਿੰਗ ਦੇਣੀ, ਫੀਡਿੰਗ ਦੇਣੀ ਸਾਡਾ ਪ੍ਰੋਫੈਸ਼ਨਲ ਸਟਾਫ ਜਾ ਕੇ ਦਿੰਦਾ। ਬੈੱਡ ਮੇਕਿੰਗ ਕਰਨੀ, ਉਹਨਾਂ ਦੀ ਲੈਫਟਿੰਗ ਕਰਕੇ ਇੱਧਰ ਤੋਂ ਉੱਧਰ ਟ੍ਰਾਂਸਫਰ ਕਰਨਾ, ਜਿਸ ਤਰ੍ਹਾਂ ਦਾ ਵੀ ਮਰੀਜ਼ ਹੋਵੇ ਉਸਦੀ ਹਿਸਟਰੀ ਦੇ ਮੁਤਾਬਕ। ਠੀਕ ਹੈ ਜੀ। 3 ਨੰਬਰ 'ਤੇ ਸਾਡੀ ਕੰਪਨੀ ਦੀ ਕੰਪੈਨੀਅਨਸ਼ਿਪ ਦਿੰਦੀ ਆ ਉਹਨਾਂ ਲੋਕਾਂ ਨੂੰ ਜਿਹੜੇ ਘਰ ਇਕੱਲੇ ਰਹਿ ਜਾਂਦੇ ਆ, ਬਜ਼ੁਰਗ ਜਾਂ ਬੱਚੇ ਘਰ ਇਕੱਲੇ ਰਹਿ ਜਾਂਦੇ ਆ, ਪੇਰੈਂਟਸ ਜਾਂ ਉਹਨਾਂ ਦੇ ਬੱਚੇ ਫੈਮਿਲੀ ਮੈਂਬਰ ਕੰਮਾਂ 'ਤੇ ਜਾਂਦੇ ਆ, ਟਾਈਮ ਅਫੋਰਡ ਨਹੀਂ ਕਰ ਸਕਦੇ, ਤਾਂ ਉਹਨਾਂ ਨੂੰ ਅਸੀਂ ਕੰਪੈਨੀਅਨਸ਼ਿਪ ਦੇਣ ਵਾਸਤੇ ਇੱਕ ਸਟਾਫ ਭੇਜਦੇ ਹਾਂ। ਉਹ ਉਹਨਾਂ ਨੂੰ ਬਾਹਰ ਮਾਲ ਵਿੱਚ ਵੀ ਘੁੰਮਾ ਲਿਆਉਂਦਾ, ਉਹਨਾਂ ਦੀ ਲੋੜ ਮੁਤਾਬਕ ਉਹਨਾਂ ਨੂੰ ਘਰ ਅਖਬਾਰ ਪੜ੍ਹ ਕੇ ਸੁਣਾਤਾ, ਤਾਂ ਕੰਪਨੀ ਦੇਣੀ ਜੀ, ਕਿਉਂਕਿ ਇਸ ਦੇ ਨਾਲ ਉਹਨਾਂ ਨੂੰ ਮਤਲਬ ਜੋ ਵੀ ਉਹ
अपनी डिप्रैशन वगैरह की बीमारी तो भी बच जाते हैं। तीजे नंबर के उत्ते साडियां सर्विसिज आउंदियां पैलीएटिव केयर दे विच, ये थ्रू हॉस्पिटल आउंदियां जदों भी कोई पेशेंट बिल्कुल लास्ट स्टेज पर हुंदा तां उसकी कंपनी दे बल बड़ा स्टाफ आ प्रोफेशनल स्टाफ केयर करदा घरे रख के जी, जिवें भी सानू एएचएस दीआं गाइडलाइनस हुंदियां। ठीक है, हाँ जी। उस तो बाद कुछ स्पैशलाइज्ड केयर भी है जिवें डिमेंशिया दे आ, स्किजोफ्रेनिया दे मरीज आ, तो सैरीब्रल पालसी आ, जां होर वड्डियां बीमारियां, और पक्के बैड स्ट्रिकन हो गए भी बैड रिड ना हुण हो, तां उन्हां दी केयर वास्ते भी घरों घर स्टाफ मुहैया किया जाता एज पर रिक्वायरमेंट ऑफ अलबर्टा हैल्थ सर्विस। सो कहण दा मतलब है कि जिहड़ी होलिस्टिक होम केयर आ, ਇਹ ਹਰ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਚਾਹੇ ਪਰਸਨਲ ਕੇਅਰ ਨਾਲ ਰਿਲੇਟਡ ਹੋਣ, ਕੰਪੈਰੀਅਨਸ਼ਿਪ ਦੀ ਤੁਸੀਂ ਜ਼ਿਕਰ ਕੀਤਾ, ਇਸੇ ਤਰ੍ਹਾਂ ਨਰਸਿੰਗ ਕੇਅਰ ਆ, ਕਹਿਣ ਦਾ ਮਤਲਬ ਕਿ ਹਰੇਕ ਤਰ੍ਹਾਂ ਦੀਆਂ ਸੇਵਾਵਾਂ ਨੇ ਉਹ ਮੁਹੱਈਆ ਕਰਵਾਉਂਦੇ ਜੀ। ਮੈਨੂੰ ਲੱਗਦਾ ਵੀ ਹੋਲਿਸਟਿਕ ਜਿਹੜਾ ਤੁਸੀਂ ਨਾਮ ਰੱਖਿਆ ਵਾ ਇਹਦੀ ਬੈਕਗਰਾਉਂਡ ਵੀ ਇਹਦੇ ਨਾਲ ਹੀ ਅਟੈਚ ਹੋਈ। ਹਾਂਜੀ, ਕੁਛ ਇਸ ਤਰ੍ਹਾਂ ਹੀ ਆ, ਹੋਲਿਸਟਿਕ ਦਾ ਵਰਲਡ ਮੀਨਿੰਗ ਹੀ ਬਾਡੀ ਐਜ਼ ਏ ਹੋਲ ਆ, ਜਿਹਦੇ 'ਚ ਨਾ ਸਿਰਫ ਸਰੀਰਕ ਕੇਅਰ ਕੀਤੀ ਜਾਂਦੀ ਆ ਪਰੰਤੂ ਇਹਦੇ 'ਚ ਮਾਨਸਿਕ ਕੇਅਰ ਵੀ, ਆਤਮਕ ਕੇਅਰ ਵੀ ਕੀਤੀ ਜਾਂਦੀ ਆ। ਉਸਨੂੰ ਸੁਸਾਇਟੀ 'ਚ ਕਿਵੇਂ ਮੋਟੀਵੇਟ ਕਰਨਾ ਕਲਾਇੰਟ ਨੂੰ, ਉਸ ਨੂੰ ਸੁਸਾਇਟੀ 'ਚ ਲਿਜਾ ਕੇ ਅਲੱਗ ਅਲੱਗ ਤਰ੍ਹਾਂ ਦੀਆਂ ਸਟ੍ਰੈਟਜੀਜ਼ ਬਣਾ ਕੇ ਉਸ ਨੂੰ ਸੁਸਾਇਟੀ ਦੇ ਵਿੱਚ ਵਿਚਰਦਾ ਕਰਨਾ ਵੀ ਸਾਡਾ ਇੱਕ ਪ੍ਰਮੁੱਖ ਕੰਮਾਂ 'ਚੋਂ ਇੱਕ ਕੰਮ ਆ, ਜਿਹਦੇ ਵਿੱਚ ਅਸੀਂ ਸਾਡਾ ਪ੍ਰੋਫੈਸ਼ਨਲ ਸਟਾਫ ਉਹਨਾਂ ਦੀ ਪੂਰੀ ਮਦਦ ਕਰਦਾ। ਇਸ ਲਈ ਹਰ ਇੱਕ ਆਸਪੈਕਟ 'ਚੋਂ, ਭਲਾ ਉਹ ਸਾਈਕੋਲੋਜੀਕਲ ਹੋਵੇ, ਸਪਿਰਚੁਅਲ ਹੋਵੇ, ਫਾਈਨੈਂਸ਼ੀਅਲ ਹੋਵੇ, ਸੋਸ਼ਲ ਹੋਵੇ ਜਾਂ ਫਿਜ਼ੀਕਲ ਹੋਵੇ, ਸਾਰੇ ਆਸਪੈਕਟਸ ਨੂੰ ਟੱਚ ਕਰਕੇ ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ। ਇਹੀ ਇਸੇ ਤੋਂ ਹੀ ਅਸੀਂ ਨਾਮ ਹੋਲਿਸਟਿਕ ਰੱਖਿਆ। ਅਤੇ ਵਰਮਾ ਜੀ, ਜਿਵੇਂ ਭਾਅ ਜੀ ਨੇ ਜ਼ਿਕਰ ਕੀਤਾ ਕਿ ਜਿਹੜੀਆਂ ਤੁਹਾਡੀਆਂ ਪਰਸਨਲ ਕੇਅਰ ਆ, ਹਾਂਜੀ, ਨਾਲ ਦੇ ਨਾਲ ਕੰਪੈਨੀਅਨ ਕੇਅਰ ਜਿਹੜੀਆਂ ਨਾ, ਮੈਨੂੰ ਉਹ ਸਰਵਿਸਿਸ ਕਾਫੀ ਬਿਹਤਰ ਲੱਗੀਆਂ ਨੇ। ਹਾਂਜੀ, ਕਿਉਂਕਿ ਕੈਨੇਡੀਅਨ ਜਿਹੜੀ ਲਾਈਫ ਆ, ਇੱਥੋਂ ਜਿਹੜਾ ਲਾਈਫ ਸਟਾਈਲ ਆ, ਕਿਉਂਕਿ ਹਸਬੈਂਡ ਵਾਈਫ ਦੋਨੋਂ ਕੰਮ ਕਰਦੇ ਨੇ, ਕੰਮ ਕਾਰ ਚ ਲੱਗੇ, ਬੱਚੇ ਸਕੂਲਾਂ ਦੇ ਚਲ ਜਾਂਦੇ ਨੇ, ਜਿਹੜੇ ਸਾਡੇ ਬਜ਼ੁਰਗ ਨੇ ਉਹ ਇਕੱਲੇ ਰਹਿ ਜਾਂਦੇ ਨੇ। ਹਾਂਜੀ, ਅਤੇ ਮੈਨੂੰ ਲੱਗਦਾ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਉਹਨਾਂ ਨੂੰ ਤੁਸੀਂ ਨਾ ਸਿਰਫ ਨਹਾਉਣ ਧੋਣ ਦੇ ਵਿੱਚ, ਅਗਰ ਉਹਨਾਂ ਨੇ ਅਖਬਾਰ ਪੜ੍ਹਨੀ ਆ ਉਹਦੇ ਵਿੱਚ ਵੀ ਹੈਲਪ ਕਰਦੇ, ਖਾਣਾ ਪਕਾਉਣਾ ਵਗੈਰਾ, ਖਾਣਾ ਪਰੋਸਣਾ ਬਣਾਉਣਾ, ਜਾਂ ਕੋਈ ਧਾਰਮਿਕ ਕੋਈ ਪਾਠ ਕਰਨਾ ਵਾ ਬਿਲਕੁਲ, ਉਹਦੇ ਵਿੱਚ ਟੀਵੀ ਚੈਨਲ ਚੇਂਜ ਕਰਨਾ, ਕਹਿਣ ਦਾ ਮਤਲਬ ਹਰੇਕ ਤਰ੍ਹਾਂ ਦੀ ਜਿਹੜੀ ਸੇਵਾ ਵਾ ਉਹਦੇ ਵਿੱਚ ਹੈਲਪ ਕਰਦੇ ਕਰਦੇ। ਮੇਰਾ ਸਵਾਲ ਇਹ ਹੈ ਕਿ ਇਹ ਤਾਂ ਜ਼ਿਕਰ ਹੋ ਗਿਆ ਆਪਣਾ ਸਿਰਫ ਬਜ਼ੁਰਗਾਂ ਬਾਰੇ, ਹਾਂਜੀ, ਕਈ ਵਾਰੀ ਕੀ ਹੁੰਦਾ ਕਿ ਕੁਝ ਸਪੈਸ਼ਲ ਨੀਡ ਚਾਈਲਡ ਹੁੰਦੇ ਨੇ, ਹਾਂਜੀ, ਜਾਂ ਇਵੇਂ ਵੀ ਹੋ ਸਕਦਾ ਕਿ ਕੋਈ ਡਿਫਰੈਂਟ ਏਜ ਗਰੁੱਪ ਦੇ ਲੋਕ ਹੋਣ ਜਿਨ੍ਹਾਂ ਨੂੰ ਕੋਈ ਫਿਜ਼ੀਕਲ ਇਲਨੈਸ ਹੋਵੇ ਜਾਂ ਕੋਈ ਮੈਂਟਲ ਹੈਲਥ ਪ੍ਰੋਬਲਮਸ ਹੋਣ, ਕਿ ਉਹਨਾਂ ਵਾਸਤੇ ਵੀ ਕੋਈ ਪ੍ਰੋਗਰਾਮ ਜਿਹੜੇ ਤੁਸੀਂ ਆਲਰੇਡੀ ਬਣਾਏ ਹੋਏ ਨੇ ਜੀ ਇਸ ਸੰਸਥਾ 'ਚ? ਹਾਂਜੀ ਹਾਂਜੀ, ਜਿਹੜਾ ਸਾਡਾ ਸਟਾਫ ਹੈ ਨਾ ਜੀ, ਉਹ ਅਲਬਰਟਾ ਗਵਰਨਮੈਂਟ ਤੋਂ ਅਪਰੂਵ ਜਿਹੜੀਆਂ ਸੰਸਥਾਵਾਂ ਹੈ ਉਹਨਾਂ ਤੋਂ ਪਾਸ ਆਊਟ ਹੈਗਾ। ਜਿਵੇਂ ਹੈਲਥ ਕੇਅਰ ਏਡਸ ਨੇ ਸਾਡੇ ਜਿਹੜੇ ਐਲਪੀਅਨਸ ਨੇ, ਉਹ ਜਿਹੜੇ ਕਾਲਜ ਆਫ ਲਾਇਸੈਂਸ ਪ੍ਰੈਕਟੀਕਲ ਨਰਸ ਹੈ ਉਹਨਾਂ ਤੋਂ ਅਪਰੂਵਡ ਨੇ ਜੀ। ਅਤੇ ਕੋਈ ਵੀ ਇੱਦਾਂ ਨਹੀਂ ਹੋਊਗਾ ਮਤਲਬ ਕਿ ਵੀ ਅਸੀਂ ਅਨਕੁਆਲੀਫਾਈਡ ਸਟਾਫ ਉੱਥੇ ਭੇਜਦੇ ਹਾਂ। ਔਰ ਇੱਕ ਵੱਡੀ ਗੱਲ ਇਹ ਹੈ ਕਿ ਜਿਹੜੀ ਸਾਡੀਆਂ ਸੇਵਾਵਾਂ ਹੈ ਉਹ ਪਰਿਵਾਰ ਨਾਲ ਅਤੇ ਪੇਸ਼ੈਂਟ ਨਾਲ, ਉਹਨਾਂ ਨੂੰ ਮੁੱਖ ਰੱਖ ਕੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸੇਵਾਵਾਂ ਚਾਹੀਦੀਆਂ। ਹੁਣ ਮੰਨ ਲਓ ਕੋਈ ਬਜ਼ੁਰਗ ਹੈ, ਉਹ ਗੁਰਬਾਣੀ ਸੁਣਨਾ ਚਾਹੁੰਦੇ ਆ, ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਨਰਸ ਦਾ ਇੰਤਜ਼ਾਮ ਕੀਤਾ ਜਾਵੇ ਵੀ ਜਿਹੜੀ ਉਹਨਾਂ ਨੂੰ ਗੁਰਬਾਣੀ ਵੀ ਸੁਣਾ ਸਕੇ ਪੜ੍ਹ ਕੇ, ਜਿਹਦਾ ਆਪ ਖੁਦ ਇੰਟਰਸਟ ਹੋਵੇ, ਔਰ ਪੰਜਾਬੀ ਖਾਣੇ ਦੇ ਵਿੱਚ ਵੀ, ਹਾਂ, ਪੰਜਾਬੀ ਖਾਣੇ ਦੇ ਵਿੱਚ ਵੀ ਉਹਨਾਂ ਨੂੰ ਹੈਲਪ ਕਰ ਸਕੇ, ਉਹਨਾਂ ਨੂੰ ਟੇਸਟ ਪਤਾ ਹੁੰਦਾ ਹੈਗਾ ਜੀ। ਅਸੀਂ ਉਹ ਫਿਰ ਨਾ ਕਸਟਮਾਈਜ਼ ਕੇਅਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਅਸੀਂ ਕਸਟਮਾਈਜ਼ ਕੇਅਰ ਪ੍ਰੋਵਾਈਡ ਕਰਾਉਂਦੇ ਹਾਂ ਜੀ। ਇਸੇ ਵਰਡ 'ਤੇ ਮੈਂ ਆਉਣਾ ਸੀਗਾ। ਅੱਛਾ, ਜਦੋਂ ਆਪਾਂ ਗੱਲ ਕਰਦੇ ਕਸਟਮਾਈਜ਼ ਕੇਅਰ ਦੀ, ਹਾਂਜੀ, ਅਤੇ ਫੋਰ ਐਗਜ਼ਾਮਪਲ ਕਿਸੇ ਨੂੰ 2 ਘੰਟੇ ਦੀ ਜ਼ਰੂਰਤ ਆ, ਬਿਲਕੁਲ, ਜਾਂ ਕਿਸੇ ਨੂੰ 4 ਘੰਟਿਆਂ ਦੀ ਜ਼ਰੂਰਤ ਆ, ਹਾਂਜੀ, ਇੱਦਾਂ ਦੇ ਅਰੇਂਜਮੈਂਟ ਵੀ ਕੀਤੇ ਜਾ ਸਕਦੇ ਨੇ? ਬਿਲਕੁਲ ਜੀ, ਸਾਡਾ ਇੱਦਾਂ ਹੁੰਦਾ ਹੈ ਵੀ ਘੱਟੋ ਘੱਟ ਮਤਲਬ ਕਿ ਵੀ 2 ਘੰਟੇ ਤਾਂ ਅਸੀਂ ਚਾਹੁੰਦੇ ਹਾਂ ਵੀ, ਕਿਉਂਕਿ ਜਿਹੜੇ ਹੁਣ ਸਾਡੇ ਸਟਾਫ ਹੈ ਨਰਸ ਨੇ, ਹੈ ਨਾ, ਉਹ ਆਉਂਦੇ ਆ, ਤੁਹਾਨੂੰ ਪਤਾ ਵੀ ਇੱਥੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਘੱਟੋ ਘੱਟ ਜਾਣ ਲਈ 15-20 ਮਿੰਟ ਤਾਂ ਲੱਗ ਹੀ ਜਾਂਦਾ, ਟਾਈਮ ਵੀ ਲੱਗਦਾ ਵਾ, ਖਰਚਾ ਵੀ ਆਉਂਦਾ ਵਾ। ਹਾਂਜੀ ਹਾਂਜੀ, ਅਤੇ ਫਿਰ ਉਹ ਥੋੜ੍ਹਾ ਜਿਹਾ ਨਾ ਇੱਕ ਆਪਸ ਵਿੱਚ ਜਿਹੜਾ ਥੈਰਾਪਿਟਿਕ ਰੈਪਿਡ ਆਪਾਂ ਕਹਿ ਦਿੰਦੇ ਹਾਂ ਸਾਡੀ ਲੈਂਗੁਏਜ ਦੇ ਵਿੱਚ, ਜਾਂ ਕਹਿ ਲਓ ਵੀ ਆਪਸ ਵਿੱਚ ਤਾਲਮੇਲ ਬਿਠਾਉਣ ਨੂੰ, ਨਰਸ ਅਤੇ ਮਰੀਜ਼ ਨੂੰ ਵੀ ਥੋੜ੍ਹਾ ਜਿਹਾ ਟਾਈਮ ਲੱਗਦਾ ਜੀ, ਅਤੇ ਉਹ ਥੋੜ੍ਹਾ ਜਿਹਾ ਟਾਈਮ ਖੁੱਲ੍ਹਾ ਮਿਲ ਜਾਂਦਾ ਉਹਨਾਂ ਨੂੰ, ਉਹ ਜਾਣਨ ਲੱਗ ਜਾਂਦੇ ਆ ਇੱਕ ਦੂਜੇ ਨੂੰ, ਇੱਕ ਦੂਜੇ 'ਤੇ ਵਿਸ਼ਵਾਸ ਕਰਨ ਲੱਗ ਜਾਂਦੇ ਆ, ਅਤੇ ਉਹਦੇ ਨਾਲ ਜਿਹੜਾ ਹੈਗਾ ਤੁਹਾਡਾ ਸਿਹਤ ਦਾ ਤੁਹਾਡੀ ਜਿਹੜਾ ਬਹੁਤ ਫਰਕ ਪੈਂਦਾ ਹੈ। ਅਤੇ ਇਹ ਤੁਸੀਂ ਜਿਹੜੀਆਂ ਸੇਵਾਵਾਂ ਨੇ ਇਹ 1-to-1 ਦਿੰਦੇ ਜੀ, ਰਾਈਟ? ਹਾਂਜੀ, ਪਰਸਨਲ ਸੇਵਾਵਾਂ ਹੋ ਜਾਂਦੀਆਂ। ਹਾਂਜੀ, ਅਤੇ ਭਾਅ ਜੀ ਮੇਰਾ ਇੱਕ ਹੋਰ ਸਵਾਲ ਹੈ ਤੁਹਾਡੇ ਤੱਕ ਕਿ ਜਦੋਂ ਇਹ ਸੰਸਥਾ ਬਣਾਈ ਗਈ, ਨੋ ਡਾਊਟ ਮੰਤਵ ਬੜੇ ਕਲੀਅਰ ਸਨ, ਅਸੀਂ ਪੁੰਨ ਦੇ ਨਾਲ ਨਾਲ ਫਲੀਆਂ ਵੀ ਚਲੋ ਮਿਲਣਗੀਆਂ, ਵੀ ਪੈਸਾ ਹਰ ਬੰਦੇ ਦੀ ਲੋੜ ਆ, ਘਰ ਬਾਰ ਚਲਾਉਣੇ ਨੇ, ਪਰਿਵਾਰ ਚਲਾਉਣੇ ਨੇ, ਪਰ ਨਾਲ ਦੇ ਨਾਲ ਤੁਸੀਂ ਸੋਚਿਆ ਵੀ ਕਿ ਉਹਨਾਂ ਬਜ਼ੁਰਗਾਂ ਦੀ ਜਾਂ ਜਿਹੜੇ ਲੋੜਵੰਦ ਨੇ ਉਹਨਾਂ ਦੀ ਹੈਲਪ ਕੀਤੀ ਜਾਵੇ। ਬਿਲਕੁਲ, ਜਦੋਂ
ਤੁਹਾਡਾ ਸਟਾਫ ਬਜ਼ੁਰਗਾਂ ਦੇ ਕੋਲ ਜਾਂ ਬੱਚਿਆਂ ਦੇ ਕੋਲ ਜਾ ਕੇ ਹੈਲਪ ਕਰਦਾ, ਮਨ ਨੂੰ ਤਸੱਲੀ ਕਿੰਨੀ ਕੁ ਹੁੰਦੀ ਹੈ ਜੀ? ਸਭ ਤੋਂ ਵੱਡੀ ਤਸੱਲੀ ਹੁੰਦੀ ਹੈ ਇਹ ਮਨ ਨੂੰ, ਵੀ ਮਨ ਨੂੰ ਸਕੂਨ ਮਿਲਦਾ ਵੀ ਹਾਂ ਅਸੀਂ ਕਿਸੇ ਦੀ ਹੈਲਪ ਕਰਨ ਦੇ ਯੋਗ ਹਾਂ, ਰੱਬ ਨੇ ਸਾਨੂੰ ਇਹੋ ਜਿਹੇ ਯੋਗ ਬਣਾਇਆ ਅਤੇ ਅਸੀਂ ਉਹ ਕੀਤੀ। ਉਹਦੇ ਐਪ ਦੇ ਵਿੱਚ ਨੋ ਡਾਊਟ ਸਾਨੂੰ ਪੈਸਾ ਵੀ ਮਿਲਿਆ, ਪਰ ਪੈਸੇ ਤੋਂ ਉੱਤੇ ਮਾਣ ਦੀ ਤੁਹਾਡੇ ਦੀ ਤਸੱਲੀ ਆ ਜਿਹੜੀ ਕਿ ਸਾਨੂੰ ਬਹੁਤ ਸਕੂਨ ਦਿੰਦੀ ਆ, ਬਹੁਤ ਜ਼ਿਆਦਾ ਸਕੂਨ ਦਿੰਦੀ ਆ। ਇਹ ਮਤਲਬ ਜਿਹੜਾ ਮਨ ਨੂੰ ਲੱਗਦੀ ਆ ਉਸੇ ਨੂੰ ਪਤਾ ਹੁੰਦਾ ਵੀ ਹਾਂ ਮੈਂ ਇਹਦਾ ਕੁਛ ਫਾਇਦਾ ਕੀਤਾ। ਇਹ ਚੀਜ਼ ਦਾ ਉਦੋਂ ਪਤਾ ਲੱਗਦਾ ਜਦੋਂ ਵਾਪਸ ਅਸੀਂ ਫੈਮਿਲੀਆਂ ਨਾਲ ਮਹੀਨੇ ਦੋ ਮਹੀਨੇ ਬਾਅਦ ਟੱਚ ਕਰਦੇ ਹਾਂ ਵੀ ਹਾਂ ਤੁਸੀਂ ਦੱਸੋ ਕਿੰਨੇ ਖੁਸ਼ ਹਾਂ ਸਾਡੀ ਸਰਵਿਸ ਤੋਂ। ਸਾਨੂੰ ਬਹੁਤ AHS ਤੋਂ ਵੀ ਬਹੁਤ ਚੰਗੀ ਫੀਡਬੈਕ ਮਿਲਦੀ ਹੈ ਵੀ ਤੁਹਾਡਾ ਕਲਾਇੰਟ ਸਾਨੂੰ ਬਹੁਤ ਚੰਗੀ ਫੀਡਬੈਕ ਦੇ ਰਿਹਾ, ਸੈਟਿਸਫਾਈਡ ਨੇ, ਤਾਂ ਉਹ ਸਾਰੀਆਂ ਚੀਜ਼ਾਂ ਮਨ ਨੂੰ ਬਹੁਤ ਸਕੂਨ ਦਿੰਦੀਆਂ। ਹੁਣ ਉਹ ਮਨਜੀਤ ਸਿੰਘ ਜੀ, ਜਿਵੇਂ ਤੁਸੀਂ ਗੱਲ ਆਪਾਂ ਪਹਿਲਾਂ ਕੀਤੀ ਆ ਕਸਟਮਾਈਜ਼ ਕੇਅਰ ਦੀ ਜੀ, ਇੱਕ ਸਾਡੇ ਕਲਾਇੰਟ ਸੀਗੇ ਉਹਨਾਂ ਨੂੰ ਪ੍ਰੋਬਲਮ ਆ ਰਹੀ ਸੀ, ਅੱਧੇ ਘੰਟੇ ਲਈ ਉਹਨਾਂ ਨੂੰ ਸਿਰਫ ਚਾਹੀਦਾ ਸੀਗਾ ਕਿਉਂਕਿ ਉਹ ਥੋੜ੍ਹਾ ਜਿਹਾ ਇੰਨਾ ਵੀ ਫਾਈਨੈਂਸ਼ਲੀ ਨਹੀਂ ਪੇ ਕਰ ਸਕਦੇ ਸੀਗੇ, ਹੈ ਨਾ। ਉਹਨਾਂ ਨੂੰ ਗਵਰਨਮੈਂਟ ਤੋਂ ਵੀ ਅਸੀਂ ਫੰਡਿੰਗ ਲੈ ਕੇ ਦਿੱਤੀ ਸੀ, ਪਰ ਉਹਨਾਂ ਨੂੰ ਹੋਰ ਜ਼ਿਆਦਾ ਮਤਲਬ ਕਿ ਵੀ ਆਵਰ ਚਾਹੀਦੇ ਸੀਗੇ, ਅਤੇ ਫਿਰ ਅਸੀਂ ਉਹਨਾਂ ਨੂੰ ਮਤਲਬ ਕਿ ਅੱਧੇ ਘੰਟੇ ਲਈ ਵੀ ਕੋਈ ਇਸ ਤਰ੍ਹਾਂ ਦਾ ਕਸਟਮਾਈਜ਼ ਕੀਤਾ ਵੀ ਨਰਸ ਨੂੰ ਕਿਸੇ ਨੂੰ, ਮਤਲਬ ਸਾਡਾ ਜਿਹੜਾ ਸਟਾਫ ਹੈ ਉਹ ਵੀ ਬਹੁਤ ਜ਼ਿਆਦਾ ਮਤਲਬ ਕਿ ਵੀ ਕੇਅਰਿੰਗ ਹੈ, ਅਤੇ ਉਹ ਕਹਿੰਦੇ ਕੋਈ ਨਹੀਂ ਜੀ ਅਸੀਂ ਮੈਂ ਉੱਥੇ ਐਡਜਸਟ ਕਰ ਲਵਾਂਗੀ। ਫਿਰ ਉਹ ਅੱਧੇ ਘੰਟੇ ਲਈ ਜਾਂਦੇ ਸੀ, ਪਰ ਇਹ ਦੇਖ ਕੇ ਸਾਡੇ ਜਿਹੜੇ AHS ਦੇ ਜਿਹੜੇ ਹੈਗੇ ਕੇਸ ਮੈਨੇਜਰ ਬਹੁਤ ਪ੍ਰਭਾਵਿਤ ਹੋਏ। ਬਿਲਕੁਲ ਜੀ, ਕਿਉਂਕਿ ਨੋਰਮਲੀ ਸੇਵਾਵਾਂ ਜਿਹੜੀਆਂ ਨੇ ਅੱਧੇ ਘੰਟੇ ਵਾਸਤੇ ਔਖੀਆਂ ਨੇ, ਉਹਨਾਂ ਦੇ ਮੈਨੇਜਰ ਦਾ ਸਾਨੂੰ ਫੋਨ ਆਇਆ ਜੀ ਕਹਿੰਦੇ ਤੁਹਾਡੀ ਕੰਪਨੀ ਬਹੁਤ ਛੇਤੀ ਪਾਪੂਲਰ ਹੋ ਜਾਊ ਜਿਹੜੇ ਅੱਧੇ ਘੰਟੇ ਦੀ ਵੀ ਸਰਵਿਸ ਦੇ ਦਿੰਦੇ ਹਾਂ, ਠੀਕ ਹੈ ਨਾ। ਨਹੀਂ ਐਟਲੀਸਟ 2 ਘੰਟੇ ਤਾਂ ਹਰੇਕ ਕੰਪਨੀ ਮੰਗਦੀ ਹੈ, ਭਲਾ 15 ਮਿੰਟ ਦਾ ਕੰਮ ਹੋਵੇ, ਬਿਲਕੁਲ 2 ਘੰਟੇ ਮੰਗਦੀ, ਪਰ ਅਸੀਂ ਉਹਨਾਂ ਨੂੰ ਕੰਸਿਸਟੈਂਟਲੀ ਅੱਧੇ ਅੱਧੇ ਘੰਟੇ ਦੀ ਸਰਵਿਸ 2-3 ਮਹੀਨੇ ਦਿੱਤੀ ਆ, ਔਨ ਰੈਕਰਡ ਆ ਇਹ ਗੱਲ। ਅਤੇ ਠੀਕ ਹੈ, ਉਹਨਾਂ ਦੀ ਡਿਮਾਂਡ ਸੀ ਅਤੇ ਜੋ ਜਿਹਾ ਉਹਨਾਂ ਦਾ ਬਜ਼ੁਰਗ ਸੀ ਸਾਡਾ ਵੀ ਬਜ਼ੁਰਗ ਆ ਉਹ, ਠੀਕ ਹੈ ਨਾ। ਜੇ ਤੁਸੀਂ ਇਹ ਸਮਝ ਕੇ ਸੇਵਾ ਕਰੋ ਤਾਂ ਫਿਰ ਇਹਦੇ ਵਿੱਚ ਕੋਈ ਤੁਹਾਨੂੰ ਫਿਰ 2 ਚੀਜ਼ਾਂ ਨਹੀਂ ਰਹਿ ਜਾਂਦੀਆਂ, ਇਹ ਨਹੀਂ ਰਹਿ ਜਾਂਦਾ ਵੀ ਉਹ ਕਲਾਇੰਟ ਆ ਅਤੇ ਅਸੀਂ ਕੰਪਨੀ ਦੇ ਮਾਲਕ ਹਾਂ, ਨਾ ਅਸੀਂ ਉਸ ਨੂੰ ਆਪਦੇ ਫੈਮਿਲੀ ਮੈਂਬਰ। ਹਾਂਜੀ ਹਾਂਜੀ, ਉਹਦੇ ਮੁਤਾਬਕ ਹੀ ਅਸੀਂ ਉਹਨੂੰ ਸਰਵਿਸ ਦਿੰਦੇ ਹਾਂ ਅਤੇ ਉਹਦੇ ਮੁਤਾਬਕ ਹੀ ਅਸੀਂ ਉਹ ਤੋਂ ਫੀਡਬੈਕ ਲੈਂਦੇ ਹਾਂ। ਅਗਰ ਕੋਈ ਵੀ ਡਿਸਕ੍ਰੀਪੈਂਸੀ ਆ ਉਹਨਾਂ ਦੀ, ਇੱਕ ਛੋਟੀ ਜਿਹੀ ਵੀ ਡਿਮਾਂਡ ਆ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਉਹ ਅਸੀਂ ਪੂਰੀ ਕਰੀਏ ਜੀ। ਵਰਮਾ ਜੀ, ਕਈ ਵਾਰੀ ਕੀ ਹੁੰਦਾ ਵਾ ਕਿ ਸਾਡੀਆਂ ਫੈਮਿਲੀਜ਼ ਜਿਹੜੀਆਂ ਨੇ ਇੰਡੀਆ ਵਾਸਤੇ ਜਾਂ ਕਿਸੇ ਹੋਰ ਦੇਸ਼ ਜਿੱਥੋਂ ਵੀ ਬਿਲੋਂਗ ਕਰਦੇ ਨੇ, ਪਲਾਨ ਕਰਦੇ ਨੇ ਵੀ ਵਕੇਸ਼ਨ 'ਤੇ ਜਾਣਾ, ਹਾਂਜੀ, ਜਾਂ ਕਈ ਵਾਰੀ ਹੁਣ ਜਿਵੇਂ ਸਮਰ ਸੀਜ਼ਨ ਆ, ਬਿਲਕੁਲ, ਲੋਕ ਪਲਾਨ ਕਰਦੇ ਵੀ ਚਲੋ ਜੈਸਪਰ ਹੋ ਕੇ ਆਈਏ, ਬੈਂਫ ਹੋ ਕੇ ਆਈਏ, 2-3 ਦਿਨ ਦਾ ਟ੍ਰਿਪ ਆ, ਹਾਂਜੀ ਹਾਂ, ਜਾਂ 10-12 ਦਿਨ ਦਾ ਵੀ ਹੋ ਸਕਦਾ ਅਗਰ ਤੁਸੀਂ ਆਊਟ ਆਫ ਕੰਟਰੀ ਜਾ ਰਹੇ, ਹਾਂਜੀ। ਉਹਨਾਂ ਹਾਲਾਤਾਂ ਵਿੱਚ ਅਗਰ ਕੋਈ ਬਜ਼ੁਰਗ ਆ ਜਾਂ ਕੋਈ ਹੋਰ ਇਹੋ ਜਿਹਾ ਫੈਮਿਲੀ ਮੈਂਬਰ ਆ ਜਿਹਨੂੰ ਨਾਲ ਨਹੀਂ ਲਿਜਾ ਸਕਦਾ, ਹਾਂਜੀ ਹਾਂ, ਉਹਨਾਂ ਵਾਸਤੇ ਵੀ ਕੋਈ ਸੇਵਾਵਾਂ ਅਵੇਲੇਬਲ ਹੈਗੀਆਂ ਨੇ ਜੀ? ਹਾਂਜੀ ਬਿਲਕੁਲ, ਇਹ ਆਲਰੇਡੀ ਚੱਲ ਰਹੀਆਂ ਹੈਗੀਆਂ। ਔਰ ਉਹ ਕੋਵਿਡ ਕਰਕੇ ਮੈਂ ਤੁਹਾਨੂੰ ਇੱਕ ਹਾਸੇ ਦੀ ਗੱਲ ਦੱਸਦਾ ਵੀ ਪਿੱਛੇ ਜੇ ਸਾਨੂੰ ਬੜੀ ਦਿੱਕਤ ਆ ਰਹੀ ਹੈ ਇਸ ਗੱਲ ਦੀ, ਕਿਉਂਕਿ ਜਦੋਂ ਗੌਰਮੈਂਟ ਰਿਸਟ੍ਰਿਕਸ਼ਨ ਲਾ ਦਿੰਦੀ ਆ ਤਾਂ ਉਹ ਸਾਨੂੰ ਫੋਨ ਆ ਜਾਂਦੇ ਆ ਵੀ ਜਿਹੜੀ ਸਾਡੀ ਅਗਸਤ ਅਤੇ ਜੁਲਾਈ ਜਾਂ ਜੂਨ ਜੁਲਾਈ ਜਾਂ ਸਾਡੇ ਕੋਲ ਬੁਕਿੰਗ ਆਲਰੇਡੀ ਹੈਗੀਆਂ, ਬਿਲਕੁਲ, ਕਿਸੇ ਦੀ 5 ਦਿਨ ਦੀ ਹੈ, ਕਿਸੇ ਦੀ 3 ਦਿਨ ਦੀ ਹੈ, ਉਹਨਾਂ ਨੇ ਇੱਦਾਂ ਵੀ ਆਪਦੇ ਬਜ਼ੁਰਗਾਂ ਦਾ ਖਾਣਾ ਬਣਾ ਕੇ ਸਾਡੇ ਨਾਲ ਗੱਲ ਕੀਤੀ, ਅਸੀਂ ਪੈਕ ਕਰ ਦਿਆਂਗੇ ਫਰਿੱਜ 'ਚ ਰੱਖ ਦਿਆਂਗੇ ਅਤੇ ਤੁਸੀਂ ਆ ਕੇ ਉਹਨਾਂ ਨੇ ਵੀ ਨਰਸ ਟਾਈਮ ਟੂ ਟਾਈਮ ਉਹਨਾਂ ਨੂੰ ਖਾਣਾ ਖਵਾ ਦਿਓ, ਹਾਂਜੀ, ਜਿਹੜੀ ਦਵਾ ਦਾਰੂ ਦੇ ਸਟਾਫ ਸਾਡਾ, ਹਾਂਜੀ, ਉਹਦੇ ਸਕੇਜੂਲ ਬਣਾ ਕੇ ਰੱਖਿਆ ਹੋਇਆ, ਰੈਸਟ੍ਰਿਕਸ਼ਨ ਲੱਗ ਜਾਂਦੀਆਂ ਤਾਂ ਉਹ ਜਿਹੜੇ ਕਹਿ ਦਿੰਦੇ ਉਹਨਾਂ ਦੇ ਵੀ ਠੀਕ ਹੈ ਵੀ ਅਸੀਂ ਕੈਂਸਲ ਕਰ ਰਹੇ ਹਾਂ ਜੀ, ਅਤੇ ਹੁਣ ਸਾਨੂੰ ਥੋੜ੍ਹਾ ਜਿਹਾ ਵੀ ਕਰਨਾ ਪੈਣਾ, ਉਹ ਫਿਰ ਰਿਸਟ੍ਰਿਕਸ਼ਨ ਜਿਹੜੀਆਂ ਹੈਗੀਆਂ ਥੋੜ੍ਹਾ ਜਿਹਾ ਹਟ ਜਾਂਦੀਆਂ ਤਾਂ ਫਿਰ ਉਹ ਕਹਿੰਦੇ ਨਹੀਂ ਜੀ ਆਪਾਂ ਉੱਦਾਂ ਹੀ ਮਤਲਬ ਕਿ ਇਹਨੂੰ ਕੈਰੀ ਔਨ ਰੱਖਾਂਗੇ, ਤੁਸੀਂ ਉਹਦੇ ਸਕੈਜੂਲ ਦੇ ਵਿੱਚ ਉੱਦਾਂ ਹੀ ਰੱਖੋ, ਕਹਿੰਦੇ ਠੀਕ ਹੈ ਜੀ। ਉਹ ਫਿਰ ਥੋੜ੍ਹਾ ਜਿਹਾ ਨੰਬਰ ਆਫ ਕੇਸਿਸ ਵੱਧ ਜਾਂਦੇ ਨੇ ਕੋਵਿਡ ਦੇ ਜੀ, ਉਹਨਾਂ ਇੱਦਾਂ ਕਰਕੇ ਬਿਲਕੁਲ ਜੀ, ਇਹ ਕਾਫੀ ਹਾਂਜੀ ਫਲਕਚੁਏਸ਼ਨ ਆਉਂਦੀਆਂ ਰਹਿੰਦੀਆਂ ਜੀ, ਉਹਨਾਂ ਨੂੰ ਵੀ ਫੀਲ ਹੁੰਦਾ ਸੀਗਾ ਨਹੀਂ ਸਮਝਦੇ ਨਹੀਂ ਸਾਰਿਆਂ ਨੂੰ, ਇਹ ਸਾਰੇ ਆਪਾਂ ਮਤਲਬ ਕਿ ਇੱਕੋ ਕਿਸ਼ਤੀ ਸਵਾਰ ਰਹੇਗੇ ਜੀ, ਸਾਰਿਆਂ ਕੱਲੇ ਤੁਹਾਡੇ ਲਈ ਨਹੀਂ ਹੈਗਾ, ਆਪਾਂ ਸਾਰੇ ਇਹਨੂੰ ਮਤਲਬ ਕਿ ਸਮਝ ਰਹੇ ਇਸ ਗੱਲ ਨੂੰ ਵੀ ਜਿਹੜੀਆਂ ਰਿਸਟ੍ਰਿਕਸ਼ਨ ਲੱਗ ਗਈਆਂ ਫਿਰ ਤੁਸੀਂ ਬਾਹਰ ਕਿਵੇਂ ਜਾ ਸਕਦੇ ਹੋ ਹੁਣ ਜਦੋਂ ਨਾ ਫਲਾਈਟ ਬੰਦ ਹੈ ਹੋਰ ਹੈ। ਵਰਮਾ ਜੀ, ਜਿਹੜੀ ਤੁਸੀਂ ਇਹ ਸੰਸਥਾ ਸ਼ੁਰੂ ਕੀਤੀ ਹੈ ਔਰ ਜਿਹੜੀਆਂ ਸੇਵਾਵਾਂ ਦੇ ਰਹੇ, ਇਹਨਾਂ ਨਾਲ ਰਿਲੇਟਡ ਕੁਝ ਹੋਰ ਵੀ ਸਵਾਲ ਨੇ ਕਿ ਕਿਵੇਂ ਐਪਲੀਕੇਸ਼ਨ ਕੀਤੀ ਜਾ ਸਕਦੀ ਆ ਜਾਂ ਇਹਦੀ ਫਾਈਨੈਂਸ਼ੀਅਲ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਕਿਵੇਂ ਸੋਲਵ ਕੀਤਾ ਜਾ ਸਕਦਾ ਵਾ? ਇੱਥੇ ਇੱਕ ਬ੍ਰੇਕ ਦਾ ਸਮਾਂ ਹੋ ਗਿਆ, ਬ੍ਰੇਕ ਤੋਂ ਬਾਅਦ ਅਗਲੇ ਹਿੱਸੇ ਦੇ ਵਿੱਚ ਇਹਨਾਂ ਉੱਪਰ ਵੀ ਚਰਚਾ ਕਰਾਂਗੇ, ਤਦ ਤੱਕ ਆਪਾਂ ਬ੍ਰੇਕ ਲੈ ਲੈਂਦੇ ਹਾਂ ਜ਼ਰੂਰ ਔਰ ਜਲਦ ਹਾਜ਼ਰ ਹੋਣੇ ਜੀ, ਤੁਸੀਂ ਦੇਖਦੇ ਰਹਿਣਾ ਪ੍ਰੋਗਰਾਮ ਮਿੰਟ ਡੈਰੀ। ਪ੍ਰੋਗਰਾਮ ਐਡਮਿੰਟਰ ਡਾਇਰੀ ਦੇ ਵਿੱਚ ਬ੍ਰੇਕ ਤੋਂ ਬਾਅਦ ਆਪ ਜੀ ਦਾ ਫਿਰ ਤੋਂ ਸਵਾਗਤ ਹੈ ਜੀ, ਔਰ ਸਾਡੀ ਗੱਲਬਾਤ ਚੱਲ ਰਹੀ ਆ ਹੋਲਿਸਟਿਕ ਹੋਮ ਕੇਅਰ ਐਂਡ ਨਰਸਿੰਗ ਸਰਵਿਸਿਜ਼ ਦੇ ਪ੍ਰਬੰਧਕ ਸਰਦਾਰ ਜਸਵੀਰ ਸਿੰਘ ਜੀ ਅਤੇ ਪੁਨੀਤ ਵਰਮਾ ਜੀ, ਦੁਬਾਰਾ ਜੀ ਆਇਆਂ ਨੂੰ ਜੀ। ਆਪਾਂ ਜ਼ਿਕਰ ਕਰ ਚੁੱਕੇ ਹਾਂ ਵੀ ਤੁਹਾਡੀ ਜਿਹੜੀ ਸੰਸਥਾ
ਜਾਂ ਬੱਚਿਆਂ ਨੂੰ ਅਗਰ ਸਪੈਸ਼ਲ ਨੀਡ ਨੇ ਉਹਨਾਂ ਨੂੰ ਚਾਹੀਦੀਆਂ ਨੇ ਉਹ ਵੀ ਅਵੇਲੇਬਲ ਨੇ। ਹਾਂਜੀ, ਇੱਕ ਬੜਾ ਅਹਿਮ ਸਵਾਲ ਆ। ਹਾਂਜੀ, ਕੌੜੀ ਸੱਚਾਈ ਆ, ਨੋ ਡਾਊਟ ਕਿ ਜਿਹੜੇ ਸਾਡੇ ਇੰਡੀਅਨ ਫੈਮਿਲੀਸ ਨੇ, ਪੰਜਾਬੀ ਫੈਮਿਲੀਸ, ਅਸੀਂ ਨਹੀਂ ਚਾਹੁੰਦੇ ਵੀ ਸਾਡੇ ਮਾਪੇ ਜਿਹੜੇ ਆ ਉਹ ਸਾਡੇ ਤੋਂ ਦੂਰ ਰਹਿਣ। ਬਿਲਕੁਲ, ਸੀਨੀਅਰ ਰੈਜੀਡੈਂਸ ਜਿਹਨੂੰ ਆਪਾਂ ਸੀਨੀਅਰ ਹੋਮਸ ਕਹਿ ਦਿੰਦੇ ਉੱਥੇ ਜਾ ਕੇ ਰਹਿਣ। ਹਾਂਜੀ, ਪਰ ਇਹ ਕੌੜੀ ਸੱਚਾਈ ਆ ਕਿ ਕੁਝ ਫੈਮਿਲੀਆਂ ਦੇ ਜਿਹੜੇ ਸੀਨੀਅਰਸ ਨੇ ਉੱਥੇ ਰਹਿੰਦੇ ਨੇ। ਹਾਂਜੀ, ਪਰ ਹੋ ਸਕਦਾ ਕਿ ਉਹਨਾਂ ਦੀਆਂ ਕੁਝ ਵੱਖਰੀਆਂ ਸਮੱਸਿਆਵਾਂ ਹੋਣ। ਫੋਰ ਐਗਜ਼ਾਮਪਲ, ਉਹਨਾਂ ਦੇ ਵਾਸਤੇ ਲੈਂਗੁਏਜ ਬੈਰੀਅਰ ਬਹੁਤ ਤਗੜਾ। ਹਾਂ, ਇਸੇ ਤਰ੍ਹਾਂ ਹੋ ਸਕਦਾ ਜਿਹੜਾ ਉੱਥੇ ਭੋਜਨ ਉਹਨਾਂ ਨੂੰ ਸਰਵ ਹੁੰਦਾ ਉਹਨਾਂ ਨੂੰ ਨਾ ਪਸੰਦ ਆਉਂਦਾ ਹੋਵੇ, ਜਾਂ ਉੱਥੇ ਇਕੱਲਾਪਣ ਮਹਿਸੂਸ ਕਰਦੇ ਹੋਣ ਵੀ ਬਾਕੀ ਸਾਰੇ ਭਾਈ ਗੋਰੇ ਨੇ ਜਾਂ ਹੋਰ ਨੈਸ਼ਨੈਲਿਟੀਜ਼ ਦੇ ਨੇ ਅਤੇ ਉਹ ਆਪਣੇ ਆਪ ਨੂੰ ਉੱਥੇ ਇਕੱਲਾ ਮਹਿਸੂਸ ਕਰਦੇ, ਕਿ ਉਹਨਾਂ ਵਾਸਤੇ ਵੀ ਕੋਈ ਕਸਟਮਾਈਜ਼ ਸਰਵਿਸਿਸ ਜਿਹੜੀਆਂ ਤੁਸੀਂ ਪ੍ਰੋਵਾਈਡ ਕਰਾਉਂਦੇ ਜੀ? ਹਾਂਜੀ, ਉਹਨਾਂ ਦੇ ਇਕੱਲਾਪਣ ਨੂੰ ਦੂਰ ਕਰਨ ਵਾਸਤੇ ਜਿਹੜਾ ਹੈਗਾ ਸਾਡਾ ਜਿਹੜਾ ਸਟਾਫ ਹਾਇਰ ਕੀਤਾ ਜਾ ਸਕਦਾ, ਅਤੇ ਉਹ ਫਿਰ ਉੱਥੇ ਸਟਾਫ ਜਾ ਕੇ ਉਹਨਾਂ ਨੂੰ 2 ਘੰਟੇ 3 ਘੰਟੇ ਜਿਵੇਂ ਖਾਣੇ ਦੇ ਟਾਈਮ 'ਤੇ ਜਾ ਕੇ ਜਾਂ ਉਹਨਾਂ ਨੂੰ ਜਿਹੜੀਆਂ ਕੋਈ ਲੋੜਾਂ ਹੈ ਉਹਨਾਂ ਦੀਆਂ ਉਹਨਾਂ ਨੂੰ ਟਰਾਂਸਲੇਟ ਕਰਕੇ ਉਹਨਾਂ ਨੂੰ ਦੱਸ ਸਕਦਾ ਵੀ ਅੱਜ ਉਹਨਾਂ ਦੀ ਅੱਜ ਇਹ ਲੋੜ, ਅੱਜ ਉਹਨਾਂ ਦਾ ਇਹ ਮਨ ਕਰ ਰਿਹਾ, ਠੀਕ ਹੈ ਨਾ ਜੀ? ਇੱਦਾਂ ਕਰਕੇ ਉਹਨਾਂ ਨਾਲ ਬੈਠ ਕੇ ਜੋ ਵੀ ਉਹਨਾਂ ਨੂੰ ਕੋਈ ਜਿਵੇਂ ਆਪਾਂ ਪਹਿਲਾਂ ਦੱਸਿਆ ਅਖਬਾਰ ਵਗੈਰਾ ਪੜ੍ਹ ਕੇ ਸੁਣਾ ਦਿੱਤਾ ਜਾਂ ਹੋਰ ਹੈ, ਕਿਉਂਕਿ ਉਹਨਾਂ ਦਾ ਦਿਲ ਨਹੀਂ ਲੱਗਦਾ ਫਿਰ ਉੱਥੇ ਜੀ, ਸਾਰਾ ਦਿਨ ਕੱਢਣਾ ਹੈ, ਦਿਨ ਵੀ ਬਹੁਤ ਵੱਡੇ ਵੱਡੇ ਹੁੰਦੇ ਸੀ, ਸਹੀ ਗੱਲ ਸਹੀ ਗੱਲ, ਅਤੇ ਫਿਰ ਉਹਨਾਂ ਨੂੰ ਇਸ ਲਈ ਘੱਟੋ ਘੱਟ ਇੱਕ ਉਮੀਦ ਜੀ ਰਹਿੰਦੀ ਹੈ ਵੀ ਕੋਈ ਬੰਦਾ ਆਊਗਾ ਮੇਰੀ ਭਾਸ਼ਾ ਮੇਰੇ ਨਾਲ ਗੱਲ ਕਰੂੰਗਾ, ਅਤੇ ਉਹਨਾਂ ਨੇ ਜਿਹੜਾ ਕੋਈ ਪਹਿਲਾਂ ਪ੍ਰੋਬਲਮ ਆਈ ਹੁੰਦੀ ਉਸ ਦਿਨ ਦੀ, ਸਾਰੇ ਦਿਨ ਦੀ, ਉਹਨੂੰ ਦੱਸਣੀ ਹੁੰਦੀ ਹੈ ਤਾਂ ਕਿ ਉਹ ਕੱਲ੍ਹ ਨੂੰ ਨਾ ਆਵੇ। ਜਿਹੜੀ ਅਗਲੀ ਉਹਨੂੰ ਸਾਰੇ ਦਿਨ ਲਈ ਚਾਹੀਦੀ ਹੈ, ਨੈਕਸਟ ਇਨਕਮਿੰਗ ਆਵਰਸ ਹੈ ਨਾ, ਤਾਂ ਉਹ ਵੀ ਉਹਨੂੰ ਦੱਸ ਦਿੰਦਾ ਵੀ ਇਹਨਾਂ ਨੂੰ ਭਾਈ ਇੱਦਾਂ ਦੱਸ ਦਿਓ ਵੀ ਮੈਨੂੰ ਇਹ ਚੀਜ਼ਾਂ ਜਿਹੜੀਆਂ ਇੱਦਾਂ ਇੱਦਾਂ ਕਰਕੇ ਚਾਹੀਦੀਆਂ। ਉੱਥੇ ਇੱਕ ਉਹਦਾ ਜੀ ਤਾਂ ਫਿਰ 2-3 ਘੰਟੇ ਤਾਂ ਲੱਗ ਹੀ ਜਾਂਦਾ ਜੀ, ਜਦੋਂ ਆਪਦੀ ਭਾਸ਼ਾ ਦੇ ਵਿੱਚ ਗੱਲਬਾਤ ਹੁੰਦੀ ਹੈ, ਉਹਨਾਂ ਨੂੰ ਸਾਰੀ ਬਾਹਰਲੀ ਦੁਨੀਆ ਦੀ ਖਬਰ ਸਾਰ ਮਿਲਦੀ ਹੈ, ਅਤੇ ਇਸ ਕਰਕੇ ਵੀ ਇਹ ਅਸੀਂ ਕੰਪੈਨੀਅਨਸ਼ਿਪ ਜਿਹੜੀ ਉੱਥੇ ਪ੍ਰੋਵਾਈਡ ਕਰਾਉਂਦੇ ਹਾਂ ਜੀ। ਅਤੇ ਉਹ ਕੋਈ ਵੀ ਇਸ ਤਰ੍ਹਾਂ ਇਹ ਜਿਹੜਾ ਸਾਡਾ ਸਟਾਫ ਹੁੰਦਾ ਜੀ 2-3 ਘੰਟੇ, ਉਹ ਫੈਮਿਲੀ ਦਾ ਰਿਪ੍ਰੈਜੈਂਟੇਟਿਵ ਬਣ ਕੇ ਉੱਥੇ ਜਾਂਦਾ, ਫੈਮਿਲੀ ਵਾਂਗੂ ਹੀ ਜਾਂਦਾ ਅਤੇ ਫੈਮਿਲੀ ਨੂੰ ਆ ਕੇ ਰਿਪੋਰਟ ਕਰਦਾ ਵੀ ਅੱਜ ਬਾਪੂ ਜੀ ਦਾ ਜਾਂ ਬੇਬੇ ਜੀ ਦਾ ਆਹ ਹਾਲ ਸੀ ਅਤੇ ਆਹ ਉਹਨੂੰ ਲੋੜ ਸੀ, ਆਹ ਮੈਂ ਉਹਦਾ ਕਰਿਆਂਦਾ, ਅਤੇ ਉਹਦੇ ਨਾਲ ਫੈਮਿਲੀ ਨੂੰ ਵੀ ਸਕੂਨ ਮਿਲਦਾ। ਬਹੁਤ ਵਧੀਆ ਭਾਅ ਜੀ, ਅਤੇ ਮੈਨੂੰ ਇਹ ਦੱਸਿਓ ਕਿ ਜਿਹੜਾ ਤੁਸੀਂ ਜ਼ਿਕਰ ਕੀਤਾ ਵੀ ਹਰੇਕ ਸੇਵਾਵਾਂ ਦੇਣ ਲਈ ਤੁਸੀਂ ਅਲੱਗ ਅਲੱਗ ਤਰ੍ਹਾਂ ਦੇ ਸਟਾਫ ਰੱਖੇ ਹੁੰਦੇ ਨੇ। ਹਾਂਜੀ, ਸੋ ਇਹਨਾਂ ਜਿਹੜੇ ਸਟਾਫ ਦੀ ਸਿਲੈਕਸ਼ਨ ਕਰਦੇ ਜੇ ਤੁਸੀਂ, ਉਹ ਕਿਸ ਆਧਾਰ 'ਤੇ ਹੁੰਦੀ? ਉਹ ਵੈਲ ਕੁਆਲੀਫਾਈਡ ਹੁੰਦੇ ਨੇ, ਸਰਟੀਫਾਈਡ ਹੁੰਦੇ ਨੇ ਜੀ? ਬਿਲਕੁਲ ਜੀ। ਹੁਣ ਜਿੱਦਾਂ ਕੋਈ ਆਪਾਂ ਨੂੰ ਇੱਦਾਂ ਕਹਿ ਲਓ ਵੀ ਪਰਸਨਲ ਕੇਅਰ ਦੀ ਹੈ ਨਾ, ਉਹਦੇ ਲਈ ਸਾਡੇ ਕੋਲ ਹੈਲਥ ਕੇਅਰ ਏਡ ਰੱਖੇ ਹੁੰਦੇ ਨੇ ਜੀ, ਅਤੇ ਜਿਹਦੇ ਆਪਾਂ ਨੂੰ ਨਰਸਿੰਗ ਸਰਵਿਸਿਜ਼ ਜਿਵੇਂ ਆਪਾਂ ਨੂੰ ਕਲੀਨਿਕਲ ਕੋਈ ਹੈਗੀ ਇੱਦਾਂ ਦੀ ਜੋਬ ਚਾਹੀਦੀ ਹੈ ਜੀ, ਫੋਰ ਐਗਜ਼ਾਮਪਲ ਆਪਾਂ ਪੰਜਾਬੀ 'ਚ ਕਹਿ ਲਓ ਵੀ ਕੋਈ ਇੰਸੂਲਿਨ ਚੈੱਕ ਕਰਨੀ ਹੈ, ਇੰਸੂਲਿਨ ਦਾ ਇੰਜੈਕਸ਼ਨ ਲਾਉਣਾ ਹੈ ਘਰੇ, ਹੈ ਨਾ, ਜਾਂ ਕੋਈ ਡੀਪ ਬੂੰਡ ਉਹਨਾਂ ਦਾ ਜ਼ਖਮ ਹੈ ਕੋਈ, ਹੈ ਨਾ, ਕਾਫੀ ਗਹਿਰਾ ਜਾਂ ਹੋਰ ਹੈ, ਇੱਦਾਂ ਦੇ ਸਰਵਿਸ ਲਈ ਫਿਰ ਅਸੀਂ ਜਿਹੜਾ ਕੁਆਲੀਫਾਈਡ ਐਲਪੀਐਨ ਲਾਇਸੈਂਸ ਪ੍ਰੈਕਟੀਕਲ ਨਰਸ, ਅਤੇ ਕਈ ਚੀਜ਼ਾਂ ਉਹਨਾਂ ਦੇ ਵੀ ਸਕੋਪ ਆਫ ਪ੍ਰੈਕਟਿਸ 'ਚ ਨਹੀਂ ਹੁੰਦੀਆਂ, ਉਹ ਉੱਪਰਲੇ ਲੈਵਲ 'ਤੇ RN ਜਿਹਨੂੰ ਰਜਿਸਟਰਡ ਨਰਸ ਕਹਿ ਦਿੰਦੇ ਆ। ਅੱਛਾ ਜੀ, ਤਾਂ ਫਿਰ ਜਿਹੜੇ ਉਹ ਅਸੀਂ ਅਕੋਰਡਿੰਗ ਟੂ ਲਾਅ ਜਿਹੜੀਆਂ ਜਿਹਦੇ ਸਕੋਪ ਆਫ ਪ੍ਰੈਕਟਿਸ 'ਚ ਹੈ, ਤਾਂ ਉਦੋਂ ਹੀ ਅਸੀਂ ਮਤਲਬ ਕਿ ਉੱਥੇ ਭੇਜਦੇ ਹਾਂ ਅਕੋਰਡਿੰਗ ਟੂ ਲਾਅ ਐਂਡ ਅਕੋਰਡਿੰਗ ਟੂ ਦੀ ਨੀਡ, ਅਕੋਰਡਿੰਗ ਟੂ ਦਾ ਨੀਡ, ਉਹਦੇ ਮੁਤਾਬਕ ਅਸੀਂ ਉਸ ਨੂੰ ਭੇਜਦੇ ਹਾਂ, ਉਹ ਸਰਵਿਸ ਉਹੀ ਉੱਥੇ ਪ੍ਰੋਫੈਸ਼ਨਲ ਦਿੰਦਾ ਜਿਹੜੀਆਂ ਉਹਨੂੰ ਜਿਹੜੀਆਂ ਵਾਸਤੇ ਉਹ ਵੈਲ ਸਰਟੀਫਾਈਡ ਹੁੰਦਾ, ਅਤੇ ਇੱਥੋਂ ਦੇ ਕਾਲਜ ਆਫ ਨਰਸਿੰਗ ਦੇ ਨਾਲ ਉਹ ਰਜਿਸਟਰਡ ਹੁੰਦਾ, ਰਜਿਸਟਰਡ ਹੁੰਦੇ ਨੇ, ਐਫੀਲੀਏਟਡ ਹੁੰਦੇ ਨੇ। ਬਿਲਕੁਲ ਜੀ, ਉਹਨਾਂ ਦੇ ਅਸੀਂ ਸਾਰੇ ਡਾਕੂਮੈਂਟ ਚੈੱਕ ਕਰਦੇ ਹਾਂ, ਉਹਨਾਂ ਦੇ ਕ੍ਰਿਮੀਨਲ ਚੈੱਕ ਹੁੰਦੇ ਆ, ਅਤੇ ਹਰ ਇੱਕ ਡਾਕੂਮੈਂਟ ਸਾਡੀ ਕੰਪਨੀ ਦੇ ਕੋਲ ਹੁੰਦਾ, ਉਹ ਮਤਲਬ ਥਰੂ ਪ੍ਰੋਪਰ ਚੈਨਲ ਉਹਨਾਂ ਨੂੰ ਹਾਇਰ ਕੀਤਾ ਜਾਂਦਾ। ਠੀਕ ਹੈ, ਅਤੇ ਵਰਮਾ ਸਾਹਿਬ, ਜਿਹੜੀ ਕੋਈ ਵੀ ਸਰਵਿਸ ਆ ਉਹਦੇ ਨਾਲ ਇੱਕ ਪ੍ਰਾਈਸ ਐਸੋਸੀਏਟਡ ਹੁੰਦਾ। ਹਾਂਜੀ, ਹਰੇਕ ਸੇਵਾ ਦੀ ਇੱਕ ਕੋਸਟ ਆ, ਇੱਕ ਮੁੱਲ ਆ। ਬਿਲਕੁਲ, ਪਰ ਕਈ ਵਾਰੀ ਕੀ ਹੁੰਦਾ ਕੁਝ ਫੈਮਿਲੀਜ਼ ਹੋ ਸਕਦੀਆਂ ਵਾ ਜਿਹੜੇ ਪੇ ਚੈੱਕ ਟੂ ਪੇ ਚੈੱਕ ਕੰਮ ਕਰਦੇ ਨੇ। ਹਾਂਜੀ, ਕੀ ਗਵਰਨਮੈਂਟ ਆਫ ਅਲਬਰਟਾ ਵੱਲੋਂ ਜਾਂ ਅਲਬਰਟਾ ਹੈਲਥ ਸਰਵਿਸਿਜ਼ ਵੱਲੋਂ ਕੋਈ ਇਹੋ ਜਿਹੀਆਂ ਪੋਲਿਸੀਜ਼, ਕੋਈ ਇਹੋ ਜਿਹੇ ਪ੍ਰੋਗਰਾਮ ਹੈਗੇ ਨੇ ਜਿਹੜੇ ਕਿ ਇਹ ਜਿਹੜੀਆਂ ਸਰਵਿਸਿਜ਼ ਨੇ ਇਹਨਾਂ ਨੂੰ ਫਾਈਨੈਂਸ਼ਲੀ ਵੀ ਸਪੋਂਸਰ ਕਰਦੇ ਹੋਣ ਜਾਂ ਹੈਲਪ ਕਰਦੇ ਹੋਣ? ਹਾਂਜੀ ਹਾਂਜੀ, ਬਹੁਤ ਸੋਹਣਾ ਕੁਐਸਚਨ ਹੈ ਜੀ ਇਹ। ਇਹਦੇ ਮਨਜੀਤ ਜੀ ਇੱਦਾਂ ਗੱਲ, ਸਾਡਾ ਜਿਹੜਾ ਮੋਟਿਵ ਹੈ, ਸਾਡਾ ਮੇਨ ਉਦੇਸ਼ ਹੀ ਇਹ ਹੈ ਵੀ ਕਿਸੇ ਦੀ ਜੇਬ 'ਚੋਂ ਇੱਕ ਪੈਨੀ ਵੀ ਨਾ ਲਈ ਜਾਵੇ। ਅੱਛਾ ਜੀ, ਹਾਂਜੀ, ਕਿਉਂਕਿ ਜਦੋਂ ਗਵਰਨਮੈਂਟ ਆਫ ਅਲਬਰਟਾ ਨੇ ਮਤਲਬ ਕਿ ਇੰਨੀਆਂ ਸੋਹਣੀਆਂ ਸਰਵਿਸਿਜ਼ ਪ੍ਰੋਵਾਈਡ ਕਰਾਈਆਂ ਹੋਈਆਂ ਹੈਗੀਆਂ, ਜਿਵੇਂ ਕਿ ਤੁਸੀਂ ਦੇਖਿਆ ਬਹੁਤ ਸਾਰੀਆਂ ਰੈਕਰੀਏਸ਼ਨ ਸੈਂਟਰ ਦੇ ਵਿੱਚ ਮਤਲਬ ਕਿ ਸਹੂਲਤਾਂ ਦਿੱਤੀਆਂ ਹੋਈਆਂ, ਹੈ ਨਾ ਜੀ, ਬੱਸ ਪਾਸ ਵਗੈਰਾ ਦਿੱਤੇ ਆ ਬਜ਼ੁਰਗਾਂ ਨੂੰ, ਹੋਰ ਵੀਲਚੇਅਰ ਵਗੈਰਾ ਦਿੰਦੇ ਆ, ਹੋਰ ਦਿੰਦੇ ਆ, ਇੱਦਾਂ ਹੀ ਇਸ ਕੰਮ ਲਈ ਵੀ ਉਹਨਾਂ ਨੇ ਇੱਕ ਅਲੱਗ ਫੰਡਿੰਗ ਜਾਂ ਅਲੱਗ ਤਰ੍ਹਾਂ ਦਾ ਮਹਿਕਮਾ ਹੈਗਾ, ਉਹ ਆਪਣੀ ਕਮਿਊਨਿਟੀ ਵਿੱਚ ਘੱਟ ਪਤਾ ਹੈ, ਅਤੇ ਇਸ ਕਰਕੇ ਨੌਲੇਜ ਦੀ ਜਾਣਕਾਰੀ ਦੀ ਬਹੁਤ ਘਾਟ ਆ। ਹਾਂ, ਉਹ ਸਾਡਾ ਇੱਕ ਮਤਲਬ ਇਹੀ ਹੈ ਵੀ ਪ੍ਰਮੋਟ ਕਰਨਾ ਉਸ ਚੀਜ਼ ਨੂੰ, ਲੋਕਾਂ ਨੂੰ ਪਤਾ ਲੱਗੇ ਵੀ ਤੁਸੀਂ ਇਹ ਫ੍ਰੀ ਆਫ ਕੋਸਟ ਇਹ ਚੀਜ਼ਾਂ ਲੈ ਸਕਦੇ ਹੋ। ਫ੍ਰੀ ਆਫ ਕੋਸਟ ਵੀ ਨਹੀਂ ਕਹਾਂਗਾ ਕਿਉਂਕਿ ਉਹ ਆਲਰੇਡੀ ਇੰਨਾ ਟੈਕਸ ਦੇ ਰਹੇ ਆ ਜੀ, ਜੀ,
ਅਤੇ ਬਹੁਤ ਸੋਹਣੇ ਇਹੋ ਜਿਹੇ ਅਲਬਰਟ ਹੈਲਥ ਸਰਵਿਸਿਜ਼ ਨੇ, ਮਤਲਬ ਕਿ ਅਸੀਂ ਵੀ ਧੰਨਵਾਦੀ ਹੈ ਅਤੇ ਆਪਾਂ ਨੂੰ ਵੀ ਹੋਣਾ ਚਾਹੀਦਾ ਸਾਰਿਆਂ ਨੂੰ। ਉਹਨਾਂ ਨੇ ਬਹੁਤ ਸੋਹਣੀਆਂ ਸਕੀਮਾਂ ਚਲਾਈਆਂ, ਫਰਕ ਬਸ ਇਹੀ ਹੈ ਵੀ ਆਪਾਂ ਉਹਨਾਂ ਦਾ ਫਾਇਦਾ ਲਈਏ। ਅਤੇ ਜੇ ਕੋਈ ਕੁਐਸਚਨ ਕਿਸੇ ਨੂੰ ਹੈਗਾ ਜਦੋਂ ਮਰਜ਼ੀ ਸਾਨੂੰ ਸੰਪਰਕ ਕਰਕੇ ਪੁੱਛਣ। ਇੱਕ ਜੀ ਹੋਰ ਮੈਂ ਇਹਨਾਂ ਦੀ ਗੱਲ 'ਚ ਐਡ ਕਰਦਾ ਵੀ ਇਹ ਜੋ ਆਪਾਂ ਨੂੰ ਬੈਨੀਫਿਟ ਗੌਰਮੈਂਟ ਤੋਂ ਪ੍ਰੋਗਰਾਮ ਦੇ ਅਧੀਨ ਮਿਲਣਗੇ ਤਾਂ ਉਹਦੇ ਨਾਲ ਇਹਨਾਂ ਦੀ ਪੈਨਸ਼ਨ ਦੇ ਉੱਤੇ ਕੋਈ ਅਸਰ? ਅੱਛਾ ਜੀ, ਹਾਂਜੀ ਬਿਲਕੁਲ, ਕੋਈ ਅਸਰ ਪੈਨਸ਼ਨ ਤੁਹਾਡੀ ਪੂਰੀ ਦੀ ਪੂਰੀ ਮਿਲਦੀ ਰਹੇਗੀ ਤੁਹਾਨੂੰ, 100% ਉਹਨਾਂ ਦਾ ਤੇ ਇਹਦਾ ਕੋਈ ਡਿਡਕਸ਼ਨ ਨਹੀਂ ਹੋਏਗੀ, ਕੋਈ ਡਿਡਕਸ਼ਨ ਨਹੀਂ। ਔਰ ਮਨੀ ਵੀ ਸਿੱਧਾ ਜਿਹੜਾ ਹੈਗਾ ਹੈ ਪਰਿਵਾਰ ਦੇ ਮੈਂਬਰਾਂ ਦੇ ਜਾਂ ਬਜ਼ੁਰਗਾਂ ਦੇ ਜਿਹੜੇ ਵੀ ਮਤਲਬ ਕਿ ਸਿੱਖ ਪਰਸਨ ਨੇ ਉਹਨਾਂ ਦੇ ਖਾਤੇ 'ਚ ਹੀ ਆਉਣਾ, ਉਹਨਾਂ ਨੇ ਗਾਂਹ ਕੰਪਨੀ ਨੂੰ ਪੇ ਕਰਨਾ ਜਿੰਨੀਆਂ ਸੇਵਾਵਾਂ ਲੈਤੀਆਂ। ਠੀਕ ਹੈ, ਠੀਕ ਹੈ, ਬਹੁਤ ਸੋਹਣੀਆਂ ਮਤਲਬ ਕਿ ਜੀ ਗਵਰਨਮੈਂਟ ਦੀਆਂ ਇਹ ਜਿਹੜੀਆਂ ਪੋਲਿਸੀ। ਪਹਿਲਾਂ ਕੇਅਰਟੇਕਰ ਦੇ ਖਾਤੇ 'ਚ ਮਨੀ ਆਉਣਾ, ਉਹਨਾਂ ਨੇ ਕੰਪਨੀ ਨੂੰ ਗਾਂਹ ਪੇ ਕਰਨਾ ਜੀ, ਅਤੇ ਸਿੰਪਲ ਜਿਹਾ ਮਤਲਬ ਇਹ ਮੈਥਡ ਆ। ਸਾਰੀ ਜਿੰਨੇ ਵੀ ਆਵਰਸ ਅਪਰੂਵ ਹੋਣਗੇ ਇਸ ਪ੍ਰੋਗਰਾਮ ਦੇ ਅਧੀਨ ਤਾਂ ਉਹ ਸਾਰੇ ਆਵਰਸ ਦਾ ਮਾਲਕ ਖੁਦ ਘਰ ਦਾ ਮਾਲਕ ਹੋਊਗਾ। ਉਹ ਕੰਪਨੀ ਨੂੰ ਜਿਸ ਤਰ੍ਹਾਂ ਕਹੂਗਾ ਵੀ ਇਹ ਮੇਰੇ ਘਰ ਇੰਨੇ ਵਜੇ ਕੇਅਰ ਨੂੰ ਆਓ, ਇੰਨੇ ਇੰਨੇ ਘੰਟੇ ਮੈਨੂੰ ਚਾਹੀਦੇ ਆ, ਤਾਂ ਕੰਪਨੀ ਉਵੇਂ ਕਸਟਮਾਈਜ਼ ਕਰ ਦੂਗੀ, ਸਾਨੂੰ ਕੋਈ ਉਹਦੇ ਨਾਲ ਪ੍ਰੋਬਲਮ ਨਹੀਂ। ਡਾਕਟਰ ਸਾਹਿਬ, ਇਹ ਤਾਂ ਗੱਲਬਾਤ ਹੋ ਗਈ ਵੀ ਜਿਹੜੇ ਗੌਰਮੈਂਟ ਫੰਡਿੰਗ ਹੁੰਦੀ ਹੈ ਪ੍ਰੋਗਰਾਮਸ ਨੂੰ, ਕੀ ਜਿਹੜੇ ਲੋਕ ਹੋ ਸਕਦਾ ਅਫੋਰਡ ਖੁਦ ਕਰ ਸਕਦੇ ਹੋਣ ਬਈ ਅਗਰ ਮੈਂ ਆਪਣੇ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ 2 ਘੰਟੇ ਜਾਂ 4 ਘੰਟੇ ਦੀ ਸਰਵਿਸ ਦੇਣੀ ਹੈ ਪਰ ਮੇਰੇ ਕੋਲ ਅਫੋਰਡੇਬਿਲਟੀ ਹੈਗੀ ਆ, ਮੈਨੂੰ ਲੋੜ ਨਹੀਂ ਇਹਨਾਂ ਪ੍ਰੋਗਰਾਮਸ ਦੇ ਅੰਦਰ ਜਾ ਕੇ ਅਪਰੂਵਲਸ ਵਗੈਰਾ ਲੈਣ ਦੀ, ਸਮਾਂ ਖਰਾਬ ਕਰਨ ਦੀ, ਉਹਨਾਂ ਵਾਸਤੇ ਡਾਇਰੈਕਟ ਵੀ ਬੈਨੀਫਿਟ ਤੁਸੀਂ ਦੇ ਰਹੇ ਜੀ, ਸੇਵਾਵਾਂ ਦੇ ਸਕਦੇ ਜੀ? ਹਾਂਜੀ, ਸਾਡੇ ਨਾਲ ਸਾਡੀ ਕੰਪਨੀ ਨਾਲ ਬਾਅਦ ਵਿੱਚ ਨੰਬਰ ਦੇਵਾਂਗੇ, ਉੱਥੇ ਕੰਟੈਕਟ ਕਰੋ ਜਿੰਨੇ ਘੰਟੇ ਦੀ ਸਰਵਿਸ ਚਾਹੀਦੀ ਹੈ ਅਤੇ ਔਰ ਜੋ ਵੀ ਸਰਵਿਸ ਚਾਹੀਦੀ ਹੈ ਜਿਹਦੇ ਵਾਸਤੇ ਚਾਹੀਦੀ ਆ ਤਾਂ ਉਹ ਇੱਕ ਮਤਲਬ ਡਾਇਰੈਕਟ ਪੇਮੈਂਟ ਕਰ ਸਕਦੇ ਹੋ, ਪੇਮੈਂਟ ਕਰ ਸਕਦੇ ਹੋ, ਮੋਸਟ ਵੈਲਕਮ, ਨੋ ਪ੍ਰੋਬਲਮ, ਮੋਸਟ ਵੈਲਕਮ, ਨੋ ਪ੍ਰੋਬਲਮ ਸਾਨੂੰ। ਤਾਂ ਉਸ ਦੇ ਵਿੱਚ ਸਭ ਵੱਡੀ ਗੱਲ ਆ ਵੀ ਉਹ ਕੰਮ ਥੋੜ੍ਹਾ ਸਟ੍ਰੇਟ ਹੋ ਜਾਂਦਾ, ਅਗਰ ਕਿਸੇ ਨੇ ਉਹ AHS ਦੇ ਥਰੂ ਆਉਣਾ ਤਾਂ ਉਹਦੇ ਵਾਸਤੇ ਸਾਡਾ ਮੰਤਵ ਤਾਂ ਇਹੀ ਹੈ ਵੀ ਕਿਸੇ ਦੀ ਵੀ ਜੇਬ 'ਚੋਂ ਇੱਕ ਪੈਨੀ ਵੀ ਨਾ ਲੈਤੀ ਜਾਵੇ, ਕਿਉਂਕਿ ਇਹੀ ਸਾਡਾ ਮੇਨ ਮੰਤਵ ਹੈ ਜੀ ਫਿਰ ਸਮਾਜ ਨੂੰ ਜਿਹੜਾ ਦੇਣ ਦਾ ਜੀ, ਵੀ ਉਹਨਾਂ ਨੂੰ ਪਤਾ ਲੱਗੇ, ਉਹਨਾਂ ਨੂੰ ਐਜੂਕੇਸ਼ਨ ਦੇਈਏ ਵੀ ਕਿੱਦਾਂ ਤੁਸੀਂ ਇਹਨਾਂ ਸੇਵਾਵਾਂ ਦਾ ਲਾਭ ਉਠਾ ਸਕਦੇ ਹੋ। ਅਤੇ ਵਰਮਾ ਜੀ, ਜਿਹੜੀਆਂ ਇਹ ਸੇਵਾਵਾਂ ਲੈਣੀਆਂ ਨੇ ਗੌਰਮੈਂਟ ਦੀ ਫੰਡਿੰਗ ਲੈਣੀ ਆ, ਇਹਦੀ ਡੈਫੀਨੇਟਲੀ ਇੱਕ ਐਪਲੀਕੇਸ਼ਨ ਕਰਨੀ ਹੁੰਦੀ ਹੋਊਗੀ। ਹਾਂਜੀ, ਉਹ ਜਿਹੜੀ ਐਪਲੀਕੇਸ਼ਨ ਕਰਨੀ ਆ ਉਹਦਾ ਕੀ ਪ੍ਰੋਸੈਸ ਹੁੰਦਾ ਵਾ? ਅਗਰ ਤੁਸੀਂ ਫੋਰ ਐਗਜ਼ਾਮਪਲ ਕਿਸੇ ਬਜ਼ੁਰਗ ਦੀ ਗੱਲਬਾਤ ਕਰ ਰਹੇ ਹਾਂ, ਉਹਦੀ ਅਸੈਸਮੈਂਟ ਕਰਨੀ ਆ, ਉਹਦੇ ਵਾਸਤੇ ਕੀ ਅਰੇਂਜਮੈਂਟ ਕਰਦੇ ਜੇ, ਕਿਵੇਂ ਅਸੈਸ ਕਰਕੇ ਐਪਲੀਕੇਸ਼ਨ ਦੇ ਵਿੱਚ ਹੈਲਪ ਕਰਦੇ ਜੇ ਉਹਨਾਂ ਦੀ? ਹਾਂਜੀ ਮਨਜੀਤ ਜੀ, ਐਦਾਂ ਵੀ ਇਹਦੇ ਲਈ ਜ਼ਰੂਰੀ ਨਹੀਂ ਹੈ ਕਿ ਆਪਣੇ ਬਜ਼ੁਰਗ ਬਿਮਾਰ ਹੀ ਹੋਣੇ ਚਾਹੀਦੇ ਆ ਜਾਂ ਸਿੱਖ ਹੀ ਹੋਣੇ ਚਾਹੀਦੇ ਹੈਗੇ। ਜੇ ਮੰਨ ਲਓ ਕੋਈ ਬਜ਼ੁਰਗ ਇੱਦਾਂ ਹੈ ਆਪਾਂ ਨੂੰ ਵੀ ਉਹ ਪ੍ਰੋਨ ਟੂ ਫਾਲ ਹੈ, ਉਹਨਾਂ ਨੂੰ ਡਿੱਗਣ ਦਾ ਖਤਰਾ ਹੈ ਜੀ, ਤਾਂ ਇਹ ਲੱਗਦਾ ਵੀ ਜੇ ਇੱਕ ਵਾਰ ਵੀ ਗਿਰ ਗਏ ਤਾਂ ਕੁਛ ਵੀ ਹੋ ਸਕਦਾ, ਸਰਟ ਪਿੱਟ ਲੱਗ ਸਕਦੀ ਹੈ, ਫ੍ਰੈਕਚਰ ਹੋ ਸਕਦਾ, ਹੋਰ ਹੈ ਨਾ। ਗਵਰਨਮੈਂਟ ਵੀ ਚਾਹੁੰਦੀ ਵੀ ਇੱਦਾਂ ਦੀ ਗੱਲ ਨਾ ਹੋਵੇ। ਬਿਲਕੁਲ, ਕਈ ਵਾਰੀ ਇਹ ਵੀ ਹੁੰਦਾ ਵੀ ਜਿੱਦਾਂ ਸਟੋਵ ਵਗੈਰਾ ਨੇ, ਰਾਈਟ, ਕਈ ਵਾਰੀ ਨਹੀਂ ਹੁੰਦੇ ਬਜ਼ੁਰਗਾਂ ਨੂੰ ਸਟਾਰਟ ਕਰਨੇ, ਕਿਤੇ -40 ਚ ਬਾਹਰ ਚਲੇ ਜਾਂਦੇ ਆ ਜਾਂ ਹੋਰ ਕੋਈ ਭੁੱਲ ਜਾਂਦੇ ਆ, ਅਤੇ ਉਹਦੇ ਲਈ ਕੀ ਹੁੰਦਾ ਕਿ ਉਹ ਨਾ ਅਸੀਂ ਪਹਿਲਾਂ ਉਹਨਾਂ ਨੂੰ ਦੱਸ ਦਿੰਦੇ ਹਾਂ ਵੀ ਇਹ ਕ੍ਰਾਈਟੇਰੀਆ ਦੇ ਵਿੱਚ ਆ ਜਾਣਗੇ ਜਾਂ ਨਹੀਂ ਆਉਣਗੇ, ਥੋੜ੍ਹਾ ਜਿਹਾ ਉਹਨਾਂ ਨੂੰ ਆਈਡੀਆ ਦੇ ਦਿੰਦੇ ਹਾਂ, ਪਰ ਜਿਹੜਾ ਫਾਈਨਲ ਡਿਸੀਜਨ ਹੁੰਦਾ ਤਾਂ ਉਹਦੇ ਲਈ ਅਸੀਂ ਅਪਲਾਈ ਕਰਵਾ ਦਿੰਦੇ ਹਾਂ। ਉਹ AHS ਵੱਲੋਂ ਜਿਹੜੇ ਹੈਗੇ ਆ ਮਾਨਤਾ ਪ੍ਰਾਪਤ ਉਹਨਾਂ ਦੇ AHS ਦੇ ਹੀ ਸੁਪਰਵਾਈਜ਼ਰ ਜਾਂ ਜਿਹੜੇ ਕੇਸ ਮੈਨੇਜਰ ਉਹ ਆਉਂਦੇ ਨੇ, ਉਹ ਅਸੈਸਮੈਂਟ ਕਰਕੇ ਫਿਰ ਫਾਈਨਲ ਡਿਸੀਜਨ ਉਹਨਾਂ ਦਾ ਹੀ ਹੁੰਦਾ। ਅਸੀਂ ਤਾਂ ਇੱਕ ਵਿਚਾਲੇ ਫਾਰ ਐਗਜ਼ਾਮਪਲ ਤੁਹਾਨੂੰ ਮੈਂ ਦੱਸਦਾ ਵੀ ਜਿਵੇਂ ਇਮੀਗ੍ਰੇਸ਼ਨ ਕੰਸਲਟੈਂਟ ਹੁੰਦੇ ਹਨ ਜੀ, ਉਹ ਬਸ ਐਪਲੀਕੇਸ਼ਨ ਲਾਤੀ ਜਾਂ ਦੱਸਤਾ ਵੀ ਤੁਹਾਡਾ ਇਸ ਇੱਦਾਂ ਇੱਦਾਂ ਕਰਕੇ ਹੋ ਜਾਊਗਾ, ਅਤੇ ਉਹ ਤਾਂ ਲਾਸਟ ਡਿਸੀਜਨ ਤਾਂ ਵੀਜ਼ਾ ਆਫੀਸਰ ਦਾ ਹੀ ਹੁੰਦਾ। ਠੀਕ ਹੈ ਜੀ, ਉਹ ਅਤੇ ਜਿਹੜੀ ਐਪਲੀਕੇਸ਼ਨ ਮੈਂ ਗੱਲ ਕੀਤੀ ਆ, ਕਿਉਂਕਿ ਐਪਲੀਕੇਸ਼ਨ ਕਰਨਾ ਵੀ ਆਪਣੇ ਆਪ ਦੇ ਵਿੱਚ ਇੱਕ ਟੈਕਨੀਕਲ ਕੰਮ ਆ, ਇਹਦੇ ਵਿੱਚ ਹੋ ਸਕਦਾ ਕੁਝ ਡਾਕੂਮੈਂਟਸ ਅਟੈਚ ਕਰਨੇ ਪੈਂਦੇ ਹੋਣ, ਕੁਝ ਸਪੈਸੀਫਿਕ ਜਾਣਕਾਰੀ ਇਹਦੇ ਵਿੱਚ ਤੁਹਾਨੂੰ ਜਿਹੜੀ ਆ ਉਹ ਦੇਣੀ ਪਵੇ, ਤੁਸੀਂ ਐਪਲੀਕੇਸ਼ਨ ਭਰਨ ਦੇ ਵਿੱਚ ਵੀ ਫੈਮਿਲੀਜ਼ ਦੀ ਹੈਲਪ ਕਰਦੇ ਜੀ? ਜੀ ਬਿਲਕੁਲ, ਅਸੀਂ ਪਹਿਲਾਂ ਜਾ ਕੇ ਫਰੀ ਆਫ ਕੋਸਟ ਉਹਨਾਂ ਦੇ ਘਰ ਅਸੈਸਮੈਂਟ ਕਰਦੇ ਹਾਂ ਕਲਾਇੰਟ ਦੀ, ਉਹਦੇ ਸਾਰੇ ਡਾਕੂਮੈਂਟਸ ਜਿਹੜੇ ਅਵੇਲੇਬਲ ਆ ਘਰਦਿਆਂ ਤੋਂ ਲੈਂਦੇ ਹਾਂ, ਉਹਨਾਂ ਨੂੰ ਸਟੱਡੀ ਕਰਦੇ ਹਾਂ, ਫਿਰ ਉਹਦੇ ਵਿੱਚੋਂ ਜਿਹੜੇ ਵੀ ਪੁਆਇੰਟ ਬਹੁਤ ਹੀ ਫੇਵਰੇਬਲ ਆ ਉਹਨਾਂ ਦੀ ਐਪਲੀਕੇਸ਼ਨ ਵਾਸਤੇ ਉਹ ਕੱਢ ਕੇ ਉਹਨਾਂ ਨੂੰ ਸਾਰਾ ਕੁਝ ਦੇ ਕੇ ਉਹਨਾਂ ਦੀ ਦੇਖਦੇ ਹਾਂ ਵੀ ਕਿੰਨਾ ਟਾਈਮ ਲੱਗੂਗਾ ਇਸ ਕੇਅਰ ਵਾਸਤੇ, ਉਹ ਰਫਲੀ ਕੈਲਕੂਲੇਟ ਕਰਕੇ ਫੈਮਿਲੀ ਨੂੰ ਦਿੱਤਾ ਜਾਂਦਾ, ਅਤੇ ਉਹ ਤੋਂ ਬਾਅਦ ਉਹ ਫਿਰ ਫੈਮਿਲੀ ਉਸ ਦੇ ਆਧਾਰ 'ਤੇ ਐਪਲੀਕੇਸ਼ਨ ਫਾਰਵਰਡ ਕਰ ਦਿੰਦੀ ਹੈ, ਅਤੇ ਮੇਰੇ ਖਿਆਲ ਵੀ ਛੇਤੀ ਤੋਂ ਛੇਤੀ ਵੀ ਫੈਸਲਾ ਆ ਜਾਂਦਾ ਉੱਧਰੋਂ। ਨਹੀਂ, ਦੈਟਸ ਵੰਡਰਫੁਲ ਜੀ, ਤੁਸੀਂ ਬਹੁਤ ਵਧੀਆ ਕੰਮਕਾਰ ਕਰ ਰਹੇ ਜੇ। ਮੈਨੂੰ ਲੱਗਦਾ ਵੀ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਦੇ ਅਗਰ ਕੋਈ ਬਜ਼ੁਰਗ ਨੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਪਰਸਨਲ ਕੇਅਰ ਆ ਜਾਂ ਸਪੈਸੀਫਿਕ ਕੇਅਰ ਆ, ਐਕਸਪਰਟ ਕੇਅਰ ਦੀ ਲੋੜ ਆ, ਤਾਂ ਉਹ ਤੁਹਾਨੂੰ ਸੰਪਰਕ ਕਰ ਸਕਦੇ ਨੇ। ਇੱਕ ਵਾਰੀ ਆਪਣੀ ਸੰਸਥਾ ਦਾ ਸੰਪਰਕ ਨੰਬਰ ਜ਼ਰੂਰ ਸਾਂਝਾ ਕਰ ਦਿਓ, ਇਸ ਤੋਂ ਬਾਅਦ ਤੁਹਾਡਾ ਸੁਨੇਹਾ ਵੀ ਲਵਾਂਗੇ ਜੀ। ਹਾਂਜੀ, ਸਾਡਾ ਜੀ ਹੋਲਿਸਟਿਕ ਹੋਮ ਕੇਅਰ ਐਂਡ ਨਰਸਿੰਗ ਸਰਵਿਸਿਜ਼ ਤੁਸੀਂ ਗੂਗਲ 'ਤੇ ਪਾ ਕੇ ਸਰਚ ਕਰ ਸਕਦੇ ਹੋ, ਅਤੇ ਵੈਬਸਾਈਟ ਹੈਗੀ ਹੈ
मेरा नाम जसवीर सिंह राय, मेरा फोन नंबर है जी 7806957000 780-695-7000। तो नाल दे नाल जी तुहानू इन्हां दा जिहड़ा ब्रोशर भी दिखा देने आ जिहदे विच लोगो वा और होलिस्टिक होम केयर एंड नर्सिंग सर्विसिज वालों जिन्नियां भी सेवावां दित्तियां जांदियां ने उह सारियां इहदे विच मैनशन ने। भाजी जाण तों पहलां कोई खास सुनेहा साडे दर्शकां नूं देणा चाहो? प्रोग्राम की समाप्ति का समा हो चुका जी। ਸਾਡਾ ਤਾਂ ਮਤਲਬ ਇਹੀ ਹੈ ਵੀ ਉਪਰਾਲਾ ਵੀ ਵੱਧ ਤੋਂ ਵੱਧ ਤੁਸੀਂ ਜਿਹੜੀਆਂ ਗਵਰਨਮੈਂਟ ਵੱਲੋਂ ਸੇਵਾਵਾਂ ਜਿਹੜੀਆਂ ਪ੍ਰਦਾਨ ਕੀਤੀਆਂ ਜਾਂਦੀਆਂ ਉਹਨਾਂ ਦਾ ਫਾਇਦਾ ਉਠਾਓ ਜੀ, ਅਤੇ ਜਿੰਨੀ ਕੁ ਸਾਨੂੰ ਨੌਲੇਜ ਹੈ ਉਹਦੇ ਮੁਤਾਬਕ ਅਸੀਂ ਤੁਹਾਡੀ ਹਰ ਸਮੇਂ ਹੈਲਪ ਕਰਨ ਨੂੰ ਤਿਆਰ ਹੈ। ਅਤੇ ਕਦੋਂ ਵੀ ਤੁਸੀਂ ਫੋਨ ਕਰੋ, ਵੈਬਸਾਈਟ 'ਤੇ ਜਾ ਕੇ ਸਾਨੂੰ ਰਿਕੁਐਸਟ ਭੇਜੋ, ਅਸੀਂ ਤੁਹਾਡੇ ਕੋਲ ਮਤਲਬ ਕਿ ਕਦੇ ਵੀ ਇਹ ਨਾ ਸੋਚੋ ਵੀ ਅਸੀਂ ਕੁਆਲੀਫਾਈ ਹੋਵਾਂਗੇ ਜਾਂ ਨਹੀਂ ਹੋਵਾਂਗੇ ਜਾਂ ਸਾਡੇ ਬਜ਼ੁਰਗ ਹੋਣਗੇ, ਉਹ ਤੁਹਾਨੂੰ ਅਸੀਂ ਰਾਏ ਦੇਵਾਂਗੇ, ਉਹ ਫਰੀ ਆਫ ਕੋਸਟ ਹੈ। ਤੁਸੀਂ ਸਾਨੂੰ ਇੱਕ ਵਾਰ ਬੁਲਾਓ ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਕੁਐਸਚਨ ਹੈ ਤਾਂ ਫੋਨ 'ਤੇ ਜਾਂ ਤੁਸੀਂ ਈਮੇਲ 'ਤੇ, ਵੈਬਸਾਈਟ ਵਿੱਚ ਈਮੇਲ ਐਡਰੈਸ ਵੀ ਹੈ ਜੀ ਜੀ, ਅਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਹਾਂਜੀ, ਇਹਨਾਂ ਦੇ ਸੁਨੇਹੇ ਦੇ ਨਾਲ ਬਸ ਮੈਂ ਤੁਹਾਨੂੰ ਇੱਥੇ ਹੀ ਸਮਾਪਤੀ ਕਰਦੇ ਹਾਂ ਵੀ ਮੈਂ ਇਹੀ ਚਾਹੁੰਦਾ ਵੀ ਤੁਹਾਡੇ ਬਜ਼ੁਰਗਾਂ ਦੀ, ਬੱਚਿਆਂ ਦੀ ਕੇਅਰ ਦੇ ਵਾਸਤੇ ਤੁਸੀਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰੋ। ਹੋਲਿਸਟਿਕ ਹੋਮ ਕੇਅਰ ਸਦਾ ਤੁਹਾਡੇ ਨਾਲ ਆ। ਤੁਸੀਂ ਜਦੋਂ ਮਰਜ਼ੀ ਇੱਕ ਫੋਨ ਕਾਲ ਦਿਓ ਜੀ ਸਾਨੂੰ, ਅਤੇ ਸਾਨੂੰ ਇੱਕ ਵਾਰ ਬੈਠਣ ਦਾ ਮੌਕਾ ਦਿਓ, ਅਸੀਂ ਤੁਹਾਨੂੰ ਤੁਹਾਡੀ ਜ਼ਰੂਰ ਹੈਲਪ ਕਰਾਂਗੇ। ਆਪਣੇ ਆਪ ਨੂੰ ਇਕੱਲਾ ਨਾ ਸਮਝੋ ਇਹਦੇ ਵਿੱਚ। ਜਸਵੀਰ ਭਾਅ ਜੀ, ਪੁਨੀਤ ਭਾਅ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਤੁਸੀਂ ਕਾਫੀ ਇੱਕ ਪਹਿਲੀ ਗੱਲ ਤਾਂ ਵਧੀਆ ਉਪਰਾਲਾ ਕਰ ਰਹੇ ਜੇ, ਹਿਊਮਨਟੇਰੀਅਨ ਜੋਬ ਕਰ ਰਹੇ ਜੇ, ਔਰ ਆਸ ਕਰਦੇ ਹਾਂ ਕਿ ਜਿਹੜੇ ਦਰਸ਼ਕ ਨੇ ਇਹਨਾਂ ਨੂੰ ਸਾਡੀ ਗੱਲਬਾਤ ਪਸੰਦ ਆਈ ਹੋਵੇਗੀ, ਜਾਣਕਾਰੀ ਉਹਨਾਂ ਲਈ ਲਾਹੇਵੰਦ ਹੋਵੇਗੀ, ਔਰ ਜਿਹੜੇ ਪਰਿਵਾਰ ਲੋੜਵੰਦ ਨੇ ਉਹ ਤੁਹਾਨੂੰ ਸੰਪਰਕ ਕਰ ਸਕਣਗੇ, ਔਰ ਤੁਸੀਂ ਉਹਨਾਂ ਦੀ ਜਿਹੜੀ ਜਿਵੇਂ ਜ਼ਿਕਰ ਕੀਤਾ ਵੀ ਫਰੀ ਆਫ ਕੋਸਟ ਉਹਨਾਂ ਨੂੰ ਅਸੈਸਮੈਂਟ ਕਰਕੇ ਦੇ ਪਾਓਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਧੰਨਵਾਦ ਜੀ, ਨੈਸ਼ਨਲ ਪੰਜਾਬੀ ਟੀਵੀ ਦਾ ਤੁਹਾਡਾ ਬਹੁਤ ਸਾਰਿਆਂ ਦਾ ਜੀ। ਸਤਿ ਸ਼੍ਰੀ ਅਕਾਲ। ਸੋ ਇਹ ਸਨ ਜੀ ਹੋਲਿਸਟਿਕ ਹੋਮ ਕੇਅਰ ਐਂਡ ਨਰਸਿੰਗ ਸਰਵਿਸਿਜ਼ ਤੋਂ ਸਰਦਾਰ ਜਸਵੀਰ ਸਿੰਘ ਜੀ ਅਤੇ ਪੁਨੀਤ ਵਰਮਾ ਜੀ। ਆਸ ਕਰਦੇ ਹਾਂ ਕਿ ਜਿਹੜੀਆਂ ਜਾਣਕਾਰੀਆਂ ਤੁਹਾਡੇ ਨਾਲ ਅੱਜ ਪ੍ਰੋਗਰਾਮ ਦੇ ਵਿੱਚ ਸਾਂਝੀਆਂ ਕੀਤੀਆਂ ਨੇ ਉਹ ਤੁਹਾਡੇ ਲਈ ਲਾਹੇਵੰਦ ਹੋਣਗੀਆਂ। ਆਉਣ ਵਾਲੇ ਐਪੀਸੋਡਸ ਦੇ ਵਿੱਚ ਕੁਝ ਹੋਰ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਮਨਜੀਤ ਸਿੰਘ ਫਿਰਮਾ ਨੂੰ ਦਿਓ ਜੀ ਇਜਾਜ਼ਤ, ਔਰ ਤੁਸੀਂ ਦੇਖਦੇ ਰਹਿਣਾ ਪੰਜਾਬੀ ਨੈਸ਼ਨਲ ਟੈਲੀਵਿਜ਼ਨ। ਉਮੀਦ ਤੁਹਾਡੀ, ਕੋਸ਼ਿਸ਼ ਸਾਡੀ।